जस टीवी देख रहे हो तुसीं, मैं केपी सिंह टू द पॉइंट तुहाडा स्वागत करदा। पंजाब दे विच नशे की हमेशा गल हुंदी है, ड्रग तस्करी की गल हुंदी है, हुण नकली शराब की गल हो रही है, नजायज़ शराब की गल हो रही है, जहरीली शराब की गल हो रही है, जानलेवा शराब की गल हो रही है। बहुत ही मंदभागा दिन है यह, जदों पंजाब दे विच इन्नियां मौतां होईयां। उन्हां मौतां दा आंकड़ा जिहड़ा हजे तिकर साडे कोल उन्ना स्पष्ट नहीं हैगा, क्योंकि यह आंकड़ा लगातार वधदा पिया है। पर यह वादे आंकड़े के विचाले पीड़ित परिवार है सरकार तो सवाल पूछ रहे हैं कि साडे घर जे 70 विशे आउंदे लई जिम्मेवार कौन हैगा, जो शराब ते नीतियां बनदियां, शराब ते इन्नी सियासत हुंदी है, शराब दे विच सियासी हिस्सेदारी हुंदी है, सियासी कारोबारी हुंदे है, उदों पंजाब दे विच शराब जानलेवा हो जाए तो सवाल इको पुछना पैंदा है, कौन देवेगा हिस्सा। पीड़ित परिवार की कह रही है, सियासत की कह रही है, पहला सुन लिए। कानून के खिलाफ पूरी सख्त कार्रवाई की जाऊंगी, जो जो पनिशमेंट बनती है कानून फैक्ट्री सब सील हो गया, और यहोजे जो बंदे समाज के खिलाफ काम करते उन्होंने सख्त कार्रवाई जरूर होगी। कि सरकार एडे वे पद्धर से जो पिंड वाले भी दरखास्त देंगे तो सरकार का फर्ज नहीं बनता एक्शन लेना। हाले तक जड़िया पहला व्डिया फैक्ट्रिया फड़िया गई वो सच्चाई लोगों के सामने सरकार नहीं लगी। इस करके मैं मुख्यमंत्री साहब को कहना चाहना कि ये जुडिशियल जांच कराओ, और जोड़े बाकी थावान के उत्ते नकली शराब दी फैक्ट्रिया फड़ी गई वह भी इस जांच का हिस्सा बनाओ। हुण तां ईडी वाले भी जोड़े है वो कह रहे हैं कि सानू पुलिस जी कोऑपरेट करने तैयार नहीं। कैप्टन अमरिंदर सिंह जी कोले है ते अज तकरीबन 2 महीने हो गए ने, कैप्टन अमरिंदर सिंह ने एक मिनिस्टरां दी कमेटी बनाई सी इहदे उपर कंट्रोल करने लई, नहीं कर पाए हैगे। जदों ईडी एग्जैक्ट एनफोर्समेंट डायरेक्टोरेट इन्हां तों फाइलां मंग रहा है उहदे बारे भी कुछ नहीं कर रहे हैगे, ते जिस तरीके दे नाल इन 9 मौतों के उपर बिना पोस्टमार्टम किए उन्हां दा अंतिम संस्कार प्रशासन के दबाव दे विच कीता जा रहा है। मैं समझदा किते ना किते कल्ली दाल दे विच कुछ काला नहीं, सारी सारी दाल ही काली है। हाँ जी, ये जो भी मौतां हो रही ना शराब करके हो रही ने, बाकी कई दौरे भी पै रहे कई इतों के सरपंच कर दे कुछ नहीं। सरपंच सर सरपंच भी कर रहे ने, पर कुछ मुलाजम भी कर रहे ने, आउंदे ने, पर ये लोग फड़े नहीं जा रहे। एंबुलेंस सद्दी आ ते बाबकाले लै गए। बाबकाले उन्होंने दो एक ग्लूकोज लाया वा ते थोड़ा ही चढ़िया वा, दो टीके लाए आ ते बाद च बस एक दौरा जिहा पै डैथ हो। तुहानू की लगदा कदना होई इहदी डैथ? पींदे ते अगे भी सी ते पर पीती अगे ते कदी कुछ होया नहीं। अच्छा, तो हुण पता नहीं भी की गल, शराब ना हो गया कि किदां हो गया कि सानू कुछ भी नहीं। इतना सिर उठा बैठा सू बाहर बच्चा आता, मैं नज़र तो थोड़ा धुंधला लगता है, सा गल नहीं की, 2-2.5 बजे मैं सू दसिया, जो सू दसिया ही निक्किया मोटा डॉक्टर वाल लैके दौड़े फिरे हैं। शामी वेख्या सूला पैर कोई उतों हस्पालों बुलाई उन्होंने कहा है कहीं तू अभी इतने उत्तर खड़न ना सीधा अमृतसर खड़ो, अं अमृतसर लैके तुर गए उत्थे गया है, अजे उत्ते सह चलते पे जो अंदर खड़िया वड़ा सवाल इस डिबेट में जिहड़ा पूछा जाएगा, पंजाब च चिट्टे दे नाल नाल जहरीली शराब के काले कारोबारियों को किस दियां पुश्त बनाईयां, इस सवाल पर बहस करांगे। पैनल साडा मौजूद हैगा, हुण तुहाडा तारफ करा रहा राणा बलजीत सिंह चहल, कांग्रेस दे बुला रहे हैं तो इन्हां लई डिबेट औखी हो सकती है। चहल साहब बहुत स्वागत है तुहाडा। अर्शदीप सिंह कलेर श्रोमणी अकाली दल दे बुला रहे हैं, कलेर साहब तुहाडा बहुत स्वागत है। एडवोकेट ने यह गुरप्रीत सिंह साडे पत्रकार ने अमृतसर तो उत्थे खड़े है पिंड मुछल के नेड़े जिथे सब कुछ वापर हैगा, तो होर जिहड़ियां घटनावां वापरियां उन्हां बारे भी इन्हां तों जानकारी लवांगे। गुरप्रीत तुहाडा बहुत स्वागत है। सब तो पहले सवाल राणा बलजीत चहल तुहानूं करना चाहुंदा, चहल साहब तुसीं मजिस्ट्रेट जांच दे हुक्म दित्ते है, मेरा सवाल सीधा उन्हां पीड़ित परिवारां दा सर, बहुत दुखदाई है उन्हां दे, साडे तों हंझू नहीं देखे जा रहे। चहल साहब देखो केपी साहब, पहले जदों इदां दी कोई भी घटना हुंदी है पंजाब दे विच, खास करके जदों ड्रग्ज नाल मौतां हो जांदियां, चाहे वह लीकर नाल हो चाहे दूजे चिट्टे दे नाल हो, ते बड़ा साडे हिरदिआं नूं बलुंदर के रख दिंदियां इह घटनावां। जिवें हुण परिवार दे खीर ने सुणे सुबह दीआं चैनल्स दे उपर इहनां दी चल रही आ ब्रेकिंग्स दे विच चल रहा, बड़ा दुख होया ते मन बहुत उदास है। ते जरूर इह मैं मानदा कि जो साडी मौजूदा धिर हुंदी आ रूलिंग पार्टी हुंदी आ उहदा फर्ज बणदा है, इस चीज़ तों असीं मुनकर नहीं, असीं इस चीज़ की जिम्मेदारी लैंदे आ कि जो भी होया बड़ा मंदभागा होया ते क्यों होया, ते इस लई इनक्वायरी बिठा दिती गई है, ते जो इस चीज़ दे विच जिम्मेदार आ उन्हां नूं जल्दी तो जल्दी
सलाखां दे पिछे भेजा जाऊगा, पर परिवार दे नाल जो ना पूरा होने वाला घाटा ये कोई पूरा नहीं कर सकता, चाहे सरकार साहब तुसी मजिस्ट्रेट जांच ते टिके होए हो, तुहाडे विरोधी कह रहे हैं, पीड़ित परिवार कह रहे हैं, जुडिशियल जांच क्यों नहीं करवाते तुसी? मैं तुहानू ये गल कीती है केपी साहब भाई, जिदा कैप्टन साहब ने इस चीज के ऑर्डर किए, पर इंडिपेंडेंटली जो इंडिविजुअल मेरी गल की तुसी विचार पुछते हो, मैं भी इस गल की चाहना कि किसी सिटिंग जज तो इस चीज की इनकुआरी होनी चाहिए है, ताँ जो जो भी लोग है इस चीज के दोषी उन्होंने सामने लिया के सख्त तो सख्त सजा दी जाए। पर कैप्टन अमरिंदर सिंह ने पहला यह गल कही थी कि जीरो टॉलरेंस, इस चीज कोई भी जिम्मेदार होगा नशे को लेके जो भी जिम्मेदार होगा उन्होंने सख्त तो सख्त सजा मिलेगी। अशदीप क्लियर सर, इल्जाम यह लग रहा है कि जो तुहाडी सरकार सी सर उसके कारोबार चलते पे है। केपी जी इल्जाम चलो लाने हैं विरोधियों का काम है, विरोधियों नहीं सर पीड़ित परिवार कह रहे हैं, सर मैं पीड़ित परिवार का जिक्र कर रहे हैं। केपी जी मैं फिर दोबारा और एक गल दोहरा दें कि कहने नु कोई भी कुछ कह दू, गल देखो कि जो हादसे अज हुए ने ये पंजाब दे विच कोई पहला हादसा नहीं है, इस तो पहला राजपुरा लुधियाना खन्ना किथे नहीं हो रहा शराब का इलीगल कारोबार, क्यों सरकार चुप है? हुण तां ईडी ने भी सीधे सीधे सवाल खड़े कर दिते ने कि जांच दे विच पंजाब सरकार वल्लों सानू कोई सहयोग नहीं हैगा, और ये उही सरकार है जिहड़ी गुटका साहब की सौं खा के लोगों नू विश्वास दवा के बने सी कि चार हफ्तियां दे विच नशे दा लक तोड़ देंगे या नशा खत्म कर देंगे, वह चार हफ्ते अज पंजाब दे विच कित्थे कीरने पा रहे ने लोगों के घरे, ये जिहड़ा जहरीली शराब का कारोबार है पहला भी सवाल उठे सी, और जिहड़ा 5500 करोड़ का एक्साइज नू चूना लगे सारा उहदा आउटकम है, और जिदे करके शायद चीफ सैकटरी साहब को अपनी कुर्सी खोनी पैगी, ये सब जो केपी जी अजे लोगों के सामने उ सारी चीज़ा आकर खड़िया हो गई ने। चीफ सैकटरी गुनेगार है जेडे इस तो पहला सी केपी जी, सारी सरकार कांग्रेस पार्टी की सरकार और वो मंत्री जेडे कैबिनेट दे विच बैठे समूहिक तौर पर इस गल जिम्मेवार है। कलेर साहब तुम शायद भुल जाने हो, बहुत जल्दी भुल जाने हो, तुम चीफ सैकटरी के नाल खड़े से उदो, तुहाडी पार्टी नाल खड़ी सी उदो। मैं केपी जी फिर दोबारा कहना कि सारी सरकार समूहिक तौर पर जिम्मेवार है, क्यों नहीं सिटिंग जज तो जुडिशियल जांच इस गल की होंगी, क्यों इस तरह दी फैक्ट्रियां, तुसी मैनूं एक गल दसो पटियाले एडा वड्डा डिस्टिलरी फड़ी गई अज तक की एक्शन लिया सरकार ने, उल्टा सरकार ने वो लोगों जिहड़े एमएलए दे नाम भी आए उन्होंने बचाउण दी कोशिश की गई, हले तक कोई ठोस उस ते एक्शन नहीं होया। ठीक है वापस आऊंगा क्लियर साहब, वापस आऊंगा, सारे पंजाब दे विच वारी वारी होवे वापस आऊंगा। राणा बलजीत चहल क्यों नहीं तुम सिटिंग जज वाल जा रहे, मैं फिर वही सवाल कर रहा सर, विरोधी तुहाडे सवाल ही पुछ रहे बार बार। नहीं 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 मेरी गल सुनो केपी साहब, अकाली दल की तो वह गल है कि चोर मचाए शोर, ठीक है जिवें आप कह दिए भी तालिबान लैके अच मोमबत्तियां लाते फिरते हैं पंजाब दे विच सैगमेंट शुरू होने तो पहला मैं गल नहीं की, बिकॉज मैं नहीं चाहता सी इस मुद्दे उत्ते कोई राजनीतिक बयान दिता जाए, पर पंजाब दे लोग जां परिवार ने थोनू एक गल कह दी है कि 10 साल दे विच जो एक गोरख धंधा चल रहा सी उहदियां जड़ां लाउण वाले कौन सी, उस चीज नू पसारन वाले कौन सी, जिथे शराब बिक रही है मैं समझना बहुत गलत गल है, नहीं कारोबार होना चाहिए सी, पर उतों के लोग कह रहे पिछले 15 साल तो उत्थे कारोबार चल रहा, इहदा मतलब जे अज कांग्रेसियां दी छत्रछाया हेठ चल रहा उदू पहला श्रोमणी अकाली दल की हेठ चल रहा है, अमृतसर चिट्टा लियाने वाले वड्डे लीडर इन्हां दे आ, इन्हां नूं पता गूगल से सर्च करके पा लैण, गुलजार सिंह रणीके दे पिंडों पिछले सरकार दे वेले उत्थों शराब बरामद हुई उत्थे लोकां दीआं मौतां होईआं, उस तों बाद फिरोजपुर एरिए दा कंढी इलाका जितों दी एक्सक्लूसिव रिपोर्ट अज पीटीसी ने दिखाई सी कि यहां के हमें सिकंदर सरकार की नुमाइंदगी करदा पीटीसी, ते उही इस चीज नूं वधा चढ़ा के दस रहा सी जहरीली शराब सियासत हो रही है ते पंजाब दे विच कौन इन्हां नूं हिसाब देवेगा, पीड़ित परिवार है वार वार इंसाफ मांग रहे हैं, असी उन्हां दी गल करनी है, पॉलिटिक्स तो हो रही है, ब्रेक तो वापस आ रहे हैं। ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਇਸ ਡਿਬੇਟ ਵਿੱਚ, ਪੰਜਾਬ ਵਿੱਚ ਚਿੱਟੇ ਨਾਲ ਜ਼ਹਿਰੀਲੀ ਸ਼ਰਾਬ ਦੇ ਕਾਲੇ ਕਾਰੋਬਾਰੀਆਂ ਨੂੰ ਕਿਸ ਦੀਆਂ ਪੁਸ਼ਤ ਬਣਾਈਆਂ। ਗੁਰਪ੍ਰੀਤ ਸਾਡੇ ਪੱਤਰਕਾਰ ਉੱਥੋਂ ਮੌਜੂਦ ਹੈਗੇ ਆ ਪਿੰਡ ਮੁੱਛਲ ਦੇ ਨੇੜੇ। ਗੁਰਪ੍ਰੀਤ, ਤਰਨ ਤਾਰਨ ਦਾ ਪਿੰਡ ਰਟੌਲ, ਗੁਰਦਾਸਪੁਰ ਦਾ ਬਟਾਲਾ, ਅੰਮ੍ਰਿਤਸਰ ਦਾ ਮੁੱਛਲ, ਇਹ ਤਿੰਨੇ ਥਾਵਾਂ 'ਤੇ
एक ही दिन रात तो लैके दिन तक इनिया मौतां हो गई। उतो तो लोग की कह रहे, मैं लोगों की गल सुनना चाहना, सियासतदानों की गल ना सुनाइए गुरप्रीत, मैं नहीं सुननी उन्होंने। जी बिल्कुल, मैं दसना चाहवांगा कि असीं मौके ते मौजूद सीगे और लगातार जिहड़ा आंकड़ा सीगा दिन ब दिन वधदा जा रहा सीगा, क्योंकि रात तक जदों असीं ग्राउंड जीरो ते सीगा उस टाइम तक चार मौतां सिर्फ अमृतसर इलाके दे विच सीगियां। उस तो बाद जिस तरह ही आंकड़ा वधना शुरू होया और दोबारा जदों असीं इत्थे पहुंचे हां ते अमृतसर दे इलाके दे विच मुछल पिंड दे विच 11 लोकां दे करीब जिहड़ी है मौत हो चुकी सीगी, और जिहड़ा अगर गल कीती जावे गुरदासपुर बटाले दे विच जिहड़ा सीगा 9 लोकां दी मौत हो चुकी है, और तरन तारण की गल कीती जावे ते उत्थे भी खासा जिहड़ा सैकड़ा जिहड़ा सॉरी 12 लोकां दे जिहड़े लोग ने उहनां दी मौत जिहड़ी आ उत्थे हो चुकी है, और लगातार ये आंकड़े वध रहे ने क्योंकि जिहड़े लोग पीड़ित ने और जिहड़े इलाज ने वह भी हजे तक जिंदगी और मौत दे विच खेड़ रहे ने, क्योंकि जे अगर अमृतसर की गल की जाए तो 3 लोग जिहड़े ने वह अमृतसर के जिहड़े गुरप्रीत उत्थे लोग की कह रहे हैं, ये मौतां तो हो गई 70 वेच चुके हैं, आंकड़ा होर भी वध सकता है, ये भी सानू पता, सानू डर लग रहा इन आंकड़िया तो। सवाल है उत्थे दे लोग की कह रहे हैं, किंदियां पुश्त पनाईयां जिन्हां नाल कारोबार चलते उ। जी बिल्कुल, ये जिहड़ा लोगों का उत्थे कहना यही है कि ये लगातार पिछली सरकारां तो लैके हुण तक लगातार ही यही जिहड़ी महिला जिहड़ी है औरत जिहड़ी है ये ऑलरेडी शराब का काम करती आ रही है और करती ही आ रही चलता ही जा रहा है काम। हालांकि उन्हें गिरफ्तार जरूर कर लिया गया है, मामले जरूर दर्ज कर लिए जाते हैं, लेकिन किसी भी तरीके दे नाल जी पनिशमेंट नहीं दी जाती। हालांकि वो भी एक परिवारिक सदस्य की जी मौत हो चुकी है, लेकिन लोगों का ही कहना है कि जे अगर पहलों ही रोकया जाता तो शायद ये जी एड्डी वड्डी घटना हुई है कभी ना हो सकती। हालांकि जदों इतने कई लीडर्स भी पहुंच रहे हैं उन्होंने को भी गल की जाती है, एक दूजे से चिकड़ सुट रहे हैं, लेकिन कोई भी यहाँ समाधान कटते हुए नजर नहीं आ रहे। हालांकि पूर्व सरपंच जो अकाली दल के इतने से वालों जो उन्होंने भरा का भी एक इन्हों की भरा की भी मौत ये हुई है, जो उन्होंने भी गलबात की गई तो उन्होंने भी यही कहा कि लगातार जी है असं उन्होंने जरा पुलिस को बार बार कह रहे थे कि इतने छापेमारी की जाए ता जो कि कोई भी अणसुखावी घटना ना हो सके, लेकिन लोगों का यही कहना है कि लगातार 15 से 20 साल तो यह महिला जी है ये काम करती आ रही है। अगर जे अगर कांग्रेस आज कटहरे दे विच खड़ी है तो अकाली दल भी उन्हीं ही कटहरे दे विच खड़ी है, क्योंकि 10 साल राज उन्हां दा भी इत्थे रहा है, लेकिन जे अगर लोगों की मनी जाए तो खासा रोष भी लोगों के पाया जा रहा है और एक प्रोटेस्ट भी उन्हां वालों अपने इलाके के लागे लागे किया गया। ठीक ठीक है, मैं वापस आऊँगा गुरप्रीत। कलेर साहब तुम भी सुन लिया, चहल साहब तुम भी सुन लिया, चहल साहब तुहाडी जिम्मेवारी है, तुहाडी सरकार है, तुम इस कारोबार को बंद करने लिए सूह तक खादिया सगिया, उस सरहदी जिले है सर वार बार चीका मार मार के तुम पुछते पे चहल साहब, तुम कदों तिकर सर सिर्फ बयानबाजिया तक सीमित रहोगे? देखो केपी साहब, हमेशा कई मुद्दे ऐदा दे है पंजाब दे विच जी तो सानू पार्टी लैवल तो उपर होके सोचण दी गल है। इस जदों नशा कोई किते भी पसरदा जां पिंडां दे विच जां शहरां दे विच उहदे लई मैं समझदा एक नैक्सस हुंदा, दैट इज बिटवीन ब्यूरोक्रेसी ते पॉलिटिशियंस दे विच। यह हरेक सरकार नूं चाहे कांग्रेस सरकार आ, अज भी मैं तुहाडे चैनल दे माध्यम नाल कहना कि जो भी नशा बिकदा वह पॉलिटिशियन की पनाई तो बिना नहीं बिकदा ना ब्यूरोक्रेसी तो बिना बिकदा, इस चीज नहीं सानू समझना पऊगा। पर जितों तिकर कांग्रेस पार्टी की तुसीं गल करदे हो, कैप्टन अमरिंदर सिंह की गल करदे हो, जीरो टॉलरेंस उन्होंने पहला यह गल की है कि जो भी इस चीज दे विच इनवॉल्व होगा चाहे साडा कोई पॉलिटिशियन होगा चाहे साडा कोई लीडर होगा उन्होंने दे उपर सख्त तो सख्त कार्रवाई की जाऊ। पर इस चीज नूं भोकण लई मैं कलेर साहब नूं मेरे वड्डे वीर आ, मैं इन्हां नूं एक बेनती करदा कि सानू हमेशा पार्टियां नूं डिपेंड नहीं करना चाहीदा इहदे मुद्दे ते कि जी कांग्रेस ने करता जी अकाली दल ने करता। आपां नौजवान पीढ़ी आ, नौजवान पनीरी आ, आपां सियासत दे विच बदलाव लई आए हां, चाहे आपां चंगे प्लेटफॉर्म दे उपर हैगे चंगीआं पार्टियां नाल, पर किते जिथे साडी पार्टी दी कोई गलती आ सानू उस चीज नूं एक्सैप्ट भी करना चाहीदा। अज कांग्रेस पार्टी रूल कर रही है, साडी जिम्मेदारी बनदी आ गुरप्रीत सवाल चुकिया जिहड़ी औरत है जिहते हुण तुसीं शिकंजा कसण दा दावा करदे पए हो, वह किन्ने सालां तों इस कारोबार विच है? साडा पत्रकार उत्थे गल खड़ा कह रहा है ते तुहाडी सरकार नूं तां पता होना चाहीदा। मैं केपी साहब बिल्कुल इस चीज नूं कहना सरकार दी नलैकी है, इस चीज दी ब्यूरोक्रेसी दी नलैकी है, कला एसएचओ सस्पेंड करन नाल ही गल बननी जां एक औरत दे उत्ते परचा दर्जा करन नाला उहदे पिछे नैक्सस की है, केड़े बंदे आ, उन्हां सारे नूं सजा मिलनी चाहीदी आ, चाहे कोई उत्थों दे एसएसपी दी रहनुमाई हेठ काम हो रहा चाहे उत्थों दे डीएसपी दी हो रहा, बली दे बकरे छोटे अफसर बन जांदे आ, पर
ਵੱਡੀ ਪੁਸ਼ਪਨਾਈ ਤੋਂ ਬਿਨਾਂ ਇਹ ਕੰਮ ਨਹੀਂ ਹੁੰਦਾ। ਠੀਕ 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 ਹੈ ਕਲੇਅਰ ਮਿਸਟਰ ਕਲੇਅਰ, ਮਿਸਟਰ ਕਲੇਅਰ ਹੁਣ ਤੁਸੀਂ ਗਰਾਊਂਡ ਰਿਪੋਰਟ ਤਾਂ ਸੁਣ ਲਈ ਹੈ, ਪਹਿਲਾਂ ਤੁਸੀਂ ਕਹਿੰਦੇ ਸੀ ਵਿਰੋਧੀਆਂ ਦਾ ਕੰਮ ਹੈ ਕਹਿਣਾ, ਉਹ ਵਿਰੋਧੀ ਤਾਂ ਹੈ ਨਹੀਂ ਤੁਹਾਡਾ, ਸਾਡਾ ਜਰਨਲਿਸਟ ਆ ਉਹ ਉੱਥੇ ਰਿਪੋਰਟਿੰਗ ਕਰ ਰਿਹਾ ਗਰਾਊਂਡ ਜ਼ੀਰੋ ਤੋਂ, ਉਹ ਸਾਫ਼ ਅਤੇ ਸਪਸ਼ਟ ਲਫ਼ਜ਼ਾਂ ਵਿੱਚ ਕਹਿ ਰਿਹਾ ਕਿ ਲੋਕ ਉੱਥੋਂ ਦੇ ਕਹਿ ਰਹੇ ਆ 15 ਤੋਂ 20 ਸਾਲਾਂ ਤੋਂ ਇੱਥੇ ਕਾਰੋਬਾਰ ਚੱਲਦੇ ਪਏ ਆ। ਕਲੇਅਰ ਸਾਹਿਬ ਮੈਨੂੰ ਦੱਸ ਦਿਓ 15 ਤੋਂ 20 ਸਾਲਾਂ ਵਿੱਚ ਕਿਹਦੀਆਂ ਸਰਕਾਰਾਂ ਰਹੀਆਂ, ਕਿਹੜੇ ਕਿਹੜੇ ਉੱਥੋਂ ਨੁਮਾਇੰਦੇ ਰਹੇ ਸਰਹੱਦੀ ਜ਼ਿਲ੍ਹਿਆਂ ਤੋਂ, ਤੁਹਾਨੂੰ ਪਤਾ ਹੀ ਹੈ ਕਲੇਅਰ ਸਾਹਿਬ। ਕੇਪੀ ਜੀ, ਮੈਂ ਰਾਣਾ ਬਲਜੀਤ ਜੀ ਦੀ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ ਔਰ ਇਹ ਗੱਲ ਬਿਲਕੁਲ ਸਹੀ ਹੈ ਕਿ ਵਿਦਆਊਟ ਬਿਊਰੋਕਰੇਸੀ ਜਿਹੜੇ ਉੱਥੇ ਆਫੀਸਰਸ ਨੇ ਗਰਾਊਂਡ ਲੈਵਲ ਤੇ ਜਾਂ ਪੋਲੀਟੀਸ਼ੀਅਨਸ ਨੇ, ਉਹਨਾਂ ਦੀ ਪੁਸ਼ਪਨਾਈ ਤੋਂ ਬਿਨਾਂ ਕੰਮ ਨਹੀਂ ਚੱਲ ਸਕਦਾ। ਪਰ ਗੱਲ ਅੱਜ ਇਹ ਹੈਗੀ ਹੈ ਕਿ ਪਿਛਲੇ 3.5 ਸਾਲ ਤੋਂ ਕਾਂਗਰਸ ਪਾਰਟੀ ਦੀ ਸਰਕਾਰ ਹੈ ਪੰਜਾਬ ਦੇ ਵਿੱਚ ਔਰ ਇਹ ਕੋਈ ਪਹਿਲਾ ਸਿਲਸਿਲਾ ਨਹੀਂ। ਮੈਂ ਰਾਣਾ ਬਲਜੀਤ ਜੀ ਨੂੰ ਇਹ ਕਹਿੰਦਾ ਕਿ ਇਹ ਕੋਈ ਆਊਟ ਆਫ ਦਾ ਬਲੂ ਨਹੀਂ ਹੋ ਗਿਆ ਕਿ ਇੱਕਦਮ ਇੱਕ ਚੀਜ਼ ਹੋ ਗਈ, ਆਪਾਂ ਨੂੰ ਪਤਾ ਹੀ ਨਹੀਂ ਸੀ। ਇਹ ਸਿਲਸਿਲਾਵਾਰ ਤਰੀਕੇ ਦੇ ਨਾਲ ਹੋ ਰਿਹਾ। ਹੁਣ ਜਿਹੜੀ ਪਟਿਆਲੇ ਹੋ ਰਹੀ ਸੀ ਉਹ ਕਿੰਨੀ ਦੇਰ ਤੋਂ ਚੱਲ ਰਹੀ ਹੈ, ਜਿਹੜੀ ਡਿਸਟਿਲਰੀ ਚੱਲ ਰਹੀ ਹੈ, ਜੋ ਖੰਨੇ ਦੇ ਵਿੱਚ ਹੋਇਆ ਉਹ ਕਿੰਨੀ ਦੇਰ ਤੋਂ ਹੋ ਰਿਹਾ, ਜੋ ਲੁਧਿਆਣੇ ਦੇ ਵਿੱਚ ਹੋਇਆ ਉਹ ਕਿੰਨੀ ਦੇਰ ਤੋਂ ਹੋ ਰਿਹਾ। ਇਹ ਸਿਲਸਿਲਾ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ ਔਰ ਨੈਚੁਰਲ ਤੌਰ ਤੇ ਹੈ ਕਿ ਜਿਹੜੀ ਮੌਕੇ ਦੀ ਸਰਕਾਰ ਹੈ 3.5 ਸਾਲ, ਅਗਰ ਅਕਾਲੀ ਦਲ ਨੇ ਕੋਈ ਮਾੜਾ ਕੰਮ ਕੀਤਾ ਮੈਂ ਕਹਿਣਾ ਕਿ 15 ਸੀਟਾਂ ਤੇ ਸਿਮਟ ਗਿਆ, ਅਗਰ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੋਈ ਕਮੀ ਸੀ ਲੋਕਾਂ ਨੇ ਵੋਟਾਂ ਪਾ ਕੇ ਪਾਸੇ ਕਰਤਾ, ਅੱਜ 3.5 ਸਾਲ ਤੋਂ ਜ਼ਿੰਮੇਵਾਰੀ ਕਿਹਦੀ ਹੈ? ਕਲੇਅਰ ਸਾਹਿਬ, ਕਲੇਅਰ ਸਾਹਿਬ, ਕਲੇਅਰ ਸਾਹਿਬ, ਕਿਸੇ ਨਾ ਕਿਤੇ ਇੱਕ ਮਿੰਟ ਮਿਸਟਰ ਚਾਲ, ਇੱਕ ਮਿੰਟ ਪਲੀਜ਼, ਇੱਕ ਮਿੰਟ ਪਲੀਜ਼ ਹੈ ਕਿ ਅਗਰ ਅੱਜ ਈਡੀ ਵੀ, ਅਗਰ ਅੱਜ ਇੱਕ ਮਿੰਟ ਚਾਲ ਸਾਹਿਬ, ਇੱਕ ਮਿੰਟ ਚਾਲ ਸਾਹਿਬ ਆ ਰਿਹਾ ਚਾਲ ਸਾਹਿਬ ਆ ਰਿਹਾ, ਕਲੇਅਰ ਸਾਹਿਬ ਇੱਕ ਮਿੰਟ ਰੋਜੋ ਸਰ, ਕਲੇਅਰ ਸਾਹਿਬ ਆਪਾਂ ਗੱਲਾਂ ਰਿਪੀਟ ਨਾ ਕਰੀਏ। ਕਲੇਅਰ ਸਾਹਿਬ ਤੁਸੀਂ ਜਿਹੜੀ ਗੱਲ ਸਰ ਹਰ ਵਾਰੀ ਕਹਿੰਦੇ ਹੋ ਕਿ ਅਕਾਲੀ ਦਲ ਨੇ ਜੇ ਕੋਈ ਮਾੜਾ ਕੰਮ ਕੀਤਾ ਤਾਂ ਉਸ ਨੂੰ 15 ਸੀਟਾਂ ਤੇ 14 ਸੀਟਾਂ ਤੇ ਲੋਕਾਂ ਨੇ ਸੀਮਤ ਕਰਤਾ, ਸਰ ਇਹਦਾ ਮਤਲਬ ਤੁਸੀਂ ਮੰਨਦੇ ਹੋ ਕਿ ਤੁਸੀਂ ਉਦੋਂ ਗਲਤੀਆਂ ਕੀਤੀਆਂ ਜਿਹਦਾ ਖਮਿਆਜ਼ਾ ਅੱਜ ਤੱਕ ਪੰਜਾਬ ਭੁਗਤਦਾ ਪਿਆ? ਕਲੇਅਰ ਸਾਹਿਬ, ਕੇਪੀ ਜੀ, ਗਲਤੀਆਂ ਨਹੀਂ, ਮੈਂ ਗੱਲ ਕਹਿਣਾ ਕਿ ਅਗਰ ਸਾਡੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਕੋਈ ਫਲੋ ਰਿਹਾ ਜਾਂ ਅਸੀਂ ਕਿਸੇ ਤਰੀਕੇ ਦੇ ਨਾਲ ਲੋਕਾਂ ਨੂੰ ਨਹੀਂ ਸੈਟੀਸਫਾਈ ਕਰ ਚੁੱਕੇ, ਅਸੀਂ ਪਾਸੇ ਹੋ ਗਏ। ਸਰ ਹੁਣ ਤਾਂ ਤੁਸੀਂ ਬਾਹਰ ਹੋਣਾ, ਹੁਣ ਤਾਂ ਐਡਮਿਟ ਕਰ ਲਓ ਨਾ ਵੀ ਤੁਹਾਡੀ ਪੁਸ਼ਪਨਾਈ ਉੱਥੇ ਨਸ਼ੇ ਵੇਖਦੇ ਪਏ ਸੀਗੇ, ਕਿਉਂ ਨਹੀਂ ਐਡਮਿਟ ਕਰਨਾ, ਕੀ ਦਿੱਕਤ ਕੀ ਐਡਮਿਟ ਕਰਨ ਚ? ਮੈਨੂੰ ਇੱਕ ਗੱਲ ਦੱਸ ਦਿਓ ਕੇਪੀ ਜੀ, ਔਨ ਰਿਕਾਰਡ ਦੱਸ ਦਿਓ, 10 ਸਾਲਾਂ ਦੇ ਵਿੱਚ ਐਸੀ ਕੋਈ ਵੱਡੀ ਘਟਨਾ ਜਿੱਥੇ MLA, ਮੈਂ ਉਹੀ ਗੱਲ ਅੱਜ ਤੁਹਾਡੇ ਚੈਨਲ ਤੇ ਕਹਿਣਾ ਕੇਪੀ ਜੀ, ਬੜੇ ਇਲਜ਼ਾਮ ਲੱਗੇ, ਨਸ਼ਿਆਂ ਨੂੰ ਲੈ ਕੇ ਲਾਏ ਗਏ, ਹਰ ਚੀਜ਼ ਨੂੰ ਲੈ ਕੇ ਲਾਏ ਗਏ, ਹੁਣ ਦੱਸੋ ਵੀ ਕਿਹੜਾ ਵੱਡਾ ਅਕਾਲੀ ਲੀਡਰ ਦੇ ਉੱਤੇ ਕੇਸ ਪਾਇਆ, ਕਿਹੜਾ ਕਟਹਿਰੇ ਦੇ ਵਿੱਚ ਖੜਾ? ਸੋ ਦੂਸ਼ਣਬਾਜ਼ੀ ਚੱਲਦੀ ਰਹਿੰਦੀ ਹੈ। ਮੌਜੂਦਾ ਸਰਕਾਰ ਦੱਸੇ ਠੀਕ ਕਿਹੜਾ ਵੱਡਾ ਅਕਾਲੀ ਲੀਡਰ ਇਹ ਚੀਜ਼ਾਂ 'ਚ ਇਨਵੋਲਵ ਸੀਗਾ? ਮਿਸਟਰ ਚਾਲ, ਇੱਕ ਮਿੰਟ ਪਲੀਜ਼, ਕਲੇਅਰ ਸਾਹਿਬ, ਮੈਂ ਤੁਹਾਡਾ ਸਵਾਲ ਸਮਝ ਗਿਆ। ਕਲੇਅਰ ਸਾਹਿਬ, ਕਲੇਅਰ ਸਾਹਿਬ ਨੇ ਸਵਾਲ ਚੁੱਕਿਆ, ਚਾਲ ਸਾਹਿਬ ਸਵਾਲ ਇਹ ਹੈ ਕਿ ਜੇ ਤੁਸੀਂ ਇੰਨੇ ਦਾਅਵੇ ਕਰਦੇ ਹੋ ਕਿ ਇਹਨਾਂ ਦੀਆਂ ਪੁਸ਼ਤ ਪਣਾਈਆਂ ਸੀਗੀਆਂ, ਸਰ ਇਹਨਾਂ ਦਾ ਕੋਈ ਲੀਡਰ ਅਜੇ ਤੱਕ ਟੰਗਿਆ ਤੁਸੀਂ? ਕੇਪੀ ਸਾਹਿਬ, ਪਹਿਲਾਂ ਤਾਂ ਇੱਕ ਮੇਰੇ ਵੱਡੇ ਵੀਰ ਆ, ਇਹਨਾਂ ਕੋਲੇ ਇੱਕ ਰਟਿਆ ਰਟਾਇਆ ਡਾਇਲੋਗ ਆ, ਜਦੋਂ ਇਹਨਾਂ ਨੂੰ ਕੋਈ ਵੀ ਗੱਲ ਕਰ ਦਿਓ ਬਈ ਜੀ ਸਾਡੇ ਤਾਂ 15 ਤੇ 7, ਪਰ ਮੈਂ ਇਹ ਪੁੱਛਣਾ ਚਾਹੁੰਦਾ ਮੇਰੇ ਵੱਡੇ ਵੀਰ ਨੂੰ ਕਿ 10 ਸਾਲ ਦੇ ਵਿੱਚ ਜਿਹੜਾ ਤੁਸੀਂ ਆਪਾਂ ਚਿੱਟੇ ਦੀ ਗੱਲ ਕਰਦੇ ਆ, ਪੰਜਾਬ ਦੇ ਵਿੱਚ ਲਿਆਉਣ ਲਈ ਕੌਣ ਜ਼ਿੰਮੇਦਾਰ ਆ, ਉਹਦੀਆਂ ਰੂਟਸ ਡਿਵੈਲਪ ਕਰਨ ਦੇ ਵਿੱਚ ਕੌਣ ਜ਼ਿੰਮੇਦਾਰ ਆ? ਜੇ ਤੁਸੀਂ ਸ਼ਰਾਬ ਦੀ ਗੱਲ ਕਰਦੇ ਹੋ, ਮੈਂ ਸਮਝਦਾ ਵੀ ਸਾਡੀ ਜ਼ਿੰਮੇਦਾਰੀ ਬਣਦੀ ਆ, ਬਹੁਤ ਗਲਤ ਕੰਮ ਹੋਇਆ, ਸਰਕਾਰ ਦੀ ਨਲੈਕੀ ਆ, ਮੈਂ ਇਸ ਚੀਜ਼ ਨੂੰ ਕੰਡੈਮ ਕਰਦਾ ਇਸ ਤੁਹਾਡੇ ਚੈਨਲ ਦੇ ਉੱਪਰ, ਪਰ ਕਲੇਅਰ ਸਾਹਿਬ ਪੰਜਾਬ ਦਾ ਜੋ ਹਾਲ ਕੀਤਾ ਇਹ ਕਹਿ ਕੇ ਨਹੀਂ ਸਰਨਾ, ਤੁਹਾਨੂੰ ਤੁਹਾਡਾ ਕਾਲੇ ਅੱਖਰਾਂ ਦੇ ਵਿੱਚ ਅਕਾਲੀ ਦਲ ਦਾ ਨਾਂ ਲਿਖਿਆ ਗਿਆ ਇਸ ਗੱਲ ਲਈ ਜੋ ਤੁਸੀਂ ਪੰਜਾਬ ਦਾ ਹਾਲ ਕੀਤਾ। ਤੁਹਾਡਾ ਵੀ ਐ ਕਿਉਂ ਨੀ ਸਰ, ਐ ਕਹਿ ਕੇ ਨੀ ਸਰਨਾ ਗਾ ਵੀ ਅਕਾਲੀ ਦਲ ਨੇ ਆਹ ਕੁਛ ਕੀਤਾ ਚਿੱਟੇ ਲਿਆਉਣ ਵਾਲੇ? ਇੱਕ ਮਿੰਟ ਸਰ ਸੁਣ ਲਓ, ਚਾਲ ਸਾਹਿਬ ਸੁਣ ਲਓ, ਚਿੱਟਾ ਲਿਆਉਣ ਵਾਲਾ ਅਕਾਲੀ ਦਲ ਹੈ ਪੰਜਾਬ ਦੇ ਵਿੱਚ, ਤੁਹਾਡਾ ਵੀ ਐ ਕਿਉਂ ਨੀ ਸਰਨਾ ਗਾ? ਉਹ ਤੁਹਾਨੂੰ ਓਪਨਲੀ ਚੈਲੰਜ ਕਰਦੇ ਪਏ ਆ, ਸਾਡਾ ਕੋਈ ਅਕਾਲੀ ਲੀਡਰ ਤੁਸੀਂ ਅੰਦਰ ਦਿੱਤਾ, ਉਹ ਕਹਿ ਰਹੇ ਹੋ ਤੁਹਾਨੂੰ, ਇਹਦੋਂ ਵੱਡਾ ਚੈਲੰਜ ਕੀ ਹੈ ਸਰਕਾਰ ਦੇ ਲਈ? ਮੇਰੀ ਗੱਲ ਸੁਣੋ, ਜਿੰਨੇ ਕੁ ਵੀ ਅੱਜ ਤੱਕ ਇਹਨਾਂ ਦੇ ਅਕਾਲੀ ਲੀਡਰ ਆ, ਇਹ ਥੋੜਾ ਜਿਹਾ ਵੱਡੇ ਵੀਰ ਮੇਰੇ ਕਲੇਅਰ ਸਾਹਿਬ ਗਰਾਊਂਡ ਦੇ ਉੱਪਰ ਝਾਤ ਮਾਰ ਲੈਣ, ਕਿਹੜੇ ਕਿਹੜੇ ਅਕਾਲੀ ਲੀਡਰਾਂ ਦੇ ਉੱਤੇ ਪਰਚੇ ਹੋਏ ਆ ਜਾਂ ਉਹਨਾਂ ਦੀ ਜਾਂਚ ਚੱਲ ਰਹੀ ਆ, ਤੇ ਦੂਸਰੀ ਗੱਲ ਦੱਸ ਦੋ ਸਰ, ਦੋ ਵੱਡੇ ਨਾਮ ਦੱਸ ਦੋ, ਦੋ ਵੱਡੇ ਨਾਮ ਦੱਸ ਦੋ ਚਾਲ ਸਾਹਿਬ, ਮੈਂ ਤੀਜਾ ਪੁੱਛੂਗਾ ਹੀ ਨਹੀਂ, ਦੋ ਵੱਡੇ ਨਾਮ ਦੱਸ ਦੋ। ਮੇਰੀ ਗੱਲ ਸੁਣੋ, ਜੇ ਦਿਆਲ ਸਿੰਘ ਕੋਲੇ ਵਾਲੀ ਇਹਨਾਂ ਦਾ, ਉਹਦੇ ਉੱਪਰ ਜਾਂਚ ਚੱਲ ਰਹੀ ਆ, ਉਹਨੇ ਜੋ ਕੁਛ ਕੀਤਾ ਪਿਛਲੇ 10 ਸਾਲਾਂ ਦੇ ਵਿੱਚ, ਹੋਰ ਇਹਨਾਂ ਦੇ ਚਿੱਟੇ ਦੀ ਜਾਂਚ ਚੱਲਦੀ ਪਈ ਹੈ, ਦਿਆਲ ਸਿੰਘ ਕੋਲੇ ਵਾਲੀ ਤੇ ਚਿੱਟੇ ਦੀ ਜਾਂਚ ਚੱਲਦੀ ਪਈ ਹੈ ਚਾਲ ਸਾਹਿਬ? ਦਿਆਲ ਸਿੰਘ ਕੋਲੇ ਵਾਲੀ ਦੇ ਉੱਤੇ ਜੋ ਪੰਜਾਬ ਦੇ ਵਿੱਚ ਉਹਨੇ ਗਲਤ ਜਾਇਦਾਦ ਬਣਾਈ, ਜੋ ਉਸਨੇ ਗਲਤ ਤਰੀਕੇ ਨਾਲ ਪੰਜਾਬ ਦੇ ਵਿੱਚ ਨੌਕਰੀਆਂ ਵੇਚੀਆਂ, ਉਹਨਾਂ ਦੀ ਗੱਲ ਕਰ ਰਹੇ ਹਾਂ, ਤੇ ਜਿੱਥੋਂ ਤੱਕ ਤੁਸੀਂ ਪੰਜਾਬ ਦੇ ਵੱਡੇ ਲੋਕਾਂ ਨੇ, ਮੈਂ ਤੁਹਾਨੂੰ ਪਿਛਲੀ ਵੀ ਡਿਬੇਟ ਦੇ ਵਿੱਚ ਇੱਕੋ ਗੱਲ ਕੀਤੀ ਸੀ,
ਕਿ ਕਾਂਗਰਸ ਪਾਰਟੀ ਜੋ ਲੋਕਾਂ ਨਾਲ ਵਾਅਦੇ ਕਰਦੀ ਸੀ ਕਰਨੀ ਚਾਹੀਦੀ ਆ, ਲੋਕਾਂ ਦੇ ਕੋਲ ਜਵਾਬ ਦੇ ਉਸ ਗੱਲ ਦੇ। ਠੀਕ ਠੀਕ ਹੈ, ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਗਰਾਊਂਡ ਦੀ ਰਿਪੋਰਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਉੱਥੋਂ ਸਮਝਣ ਦੀ, ਲੋਕਾਂ ਨੂੰ ਉੱਥੋਂ ਦੇ ਜਿਹੜੇ ਪੀੜਿਤ ਪਰਿਵਾਰ ਹੈ ਉਹਨਾਂ ਨੂੰ ਅਸੀਂ ਬਹੁਤ ਸੁਣ ਰਹੇ ਹਾਂ ਵਾਰ ਵਾਰ। ਉਹ ਇੱਕੋ ਗੱਲ ਕਰ ਰਹੇ ਹੈ, ਸਰਕਾਰ ਚਾਹੇ ਤਾਂ ਸਭ ਕੁਝ ਬੰਦ ਹੋ ਸਕਦਾ, ਸਰਕਾਰ ਕਿਉਂ ਨਹੀਂ ਚਾਹੁੰਦੀ, ਸਵਾਲ ਇਹੀ ਹੈ। ਬ੍ਰੇਕ ਤੋਂ ਵਾਪਸ ਆ ਰਹੇ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ, ਪੰਜਾਬ ਚਿੱਟੇ ਨਾਲ ਜ਼ਹਿਰੀਲੇ ਸ਼ਰਾਬ ਦੇ ਕਾਲੇ ਕਾਰੋਬਾਰਾਂ ਨੂੰ ਕਿਸ ਤਰ੍ਹਾਂ ਪੁੱਛ ਰਹੀ ਹਾਂ। ਗੁਰਪ੍ਰੀਤ, ਮੈਂ ਆ ਰਿਹਾ ਮਿਸਟਰ ਕਲੇਅਰ ਤੁਹਾਡੇ ਕੋਲ ਆ ਰਿਹਾ। ਗੁਰਪ੍ਰੀਤ, ਮੈਨੂੰ ਇੱਕ ਚੀਜ਼ ਉੱਥੇ ਸਮਝਾਓ ਜ਼ਰੂਰ, ਜਿਹੜੇ ਉੱਥੇ ਲੋਕ ਪੀੜਿਤ ਹੈਗੇ ਆ ਉਹਨਾਂ ਨੇ ਇਹ ਸਭ ਕੁਝ ਦੱਸਿਆ ਵੀ ਇੱਥੇ ਪੁਲਿਸ ਹੈ, ਉਹਨਾਂ ਨੂੰ ਸ਼ਿਕਾਇਤਾਂ ਹੋਣ ਦੇ ਬਾਵਜੂਦ ਕਾਰਵਾਈ ਨਹੀਂ ਕੀਤੀ ਜਾ ਰਹੀ ਸੀ, ਜਾਂ ਪੁਲਿਸ ਇਹਨਾਂ ਲੋਕਾਂ ਤੋਂ ਜਿਹੜੇ ਇਹ ਕਾਲੇ ਕਾਰੋਬਾਰ ਵਿੱਚ ਲੱਗੇ ਆ ਉਹਨਾਂ ਤੋਂ ਕੁਛ ਹਫ਼ਤਾ ਵਸੂਲੀ ਕਰ ਰਹੀ ਸੀ, ਲੋਕਾਂ ਨੇ ਕੁਝ ਇਹੋ ਜਿਹਾ ਦੱਸਿਆ ਗੁਰਪ੍ਰੀਤ? ਜੀ ਬਿਲਕੁਲ, ਲੋਕਾਂ ਦਾ ਹੁਣ ਸਾਫ਼ ਜਿਹੜਾ ਗੁੱਸਾ ਸੀਗਾ ਉਹ ਵੇਖਣ ਨੂੰ ਮਿਲ ਰਿਹਾ ਸੀਗਾ, ਖਾਸ ਤੇ ਪੁਲਿਸ ਦੇ ਖਿਲਾਫ਼ ਜਿਹੜਾ ਸੀਗਾ ਗੁੱਸਾ ਜਿਹੜਾ ਸੀਗਾ ਉਹ ਵੇਖਣ ਨੂੰ ਮਿਲ ਰਿਹਾ ਸੀਗਾ। ਉਹਨਾਂ ਦਾ ਇਹੀ ਕਹਿਣਾ ਸੀਗਾ ਕਿ ਲਗਾਤਾਰ 10 ਸਾਲ ਤੋਂ ਅਕਾਲੀ ਦਲ ਨੇ ਜਿਸ ਤਰ੍ਹਾਂ ਜਿਹੜੇ ਚਿਹਰੇ ਬਸ ਚੇਂਜ ਹੋਏ ਨੇ, ਚਾਹੇ ਉਹ ਅਕਾਲੀ ਦਲ ਸੀਗਾ ਚਾਹੇ ਉਹ ਕਾਂਗਰਸ ਸੀਗਾ, ਚਿਹਰੇ ਚੇਂਜ ਹੋਏ ਨੇ, ਲੇਕਿਨ ਨੈਕਸਸ ਉਦਾਂ ਹੀ ਚੱਲ ਰਿਹਾ ਸੀਗਾ ਲਗਾਤਾਰ ਹੀ, ਕਿਉਂਕਿ 20 ਸਾਲ ਤੋਂ ਜਿਸ ਤਰ੍ਹਾਂ ਮੈਂ ਪਹਿਲਾਂ ਤੁਹਾਨੂੰ ਦੱਸਿਆ ਕਿ 20 ਸਾਲ ਤੋਂ ਲਗਾਤਾਰ ਉਹ ਮਹਿਲਾ ਜਿਹੜੀ ਕੰਮ ਕਰਦੀ ਆ ਰਹੀ ਸੀਗੀ, ਤੇ ਬਟ ਆਬਵੀਅਸ ਸੀਗਾ ਕਿ ਪੁਲਿਸ ਨੂੰ ਪੁਲਿਸ ਦੀ ਜਿਹੜੀ ਨਿਗਰਾਨੀ ਹੇਠ ਹੀ ਏਡਾ ਵੱਡਾ ਜਿਹੜਾ ਕੰਮ ਜਿਹੜਾ ਆ ਚੱਲਦਾ ਆ ਰਿਹਾ ਸੀਗਾ। ਔਰ ਲੋਕਾਂ ਦਾ ਕਹਿਣਾ ਇਹ ਹੈ ਕਿ ਜਦੋਂ ਵੀ ਸ਼ਿਕਾਇਤ ਕਰਨ ਜਾਂਦੇ ਸੀਗੇ ਉਹਨਾਂ ਨੂੰ ਟਾਮਾਟੋਲ ਕਰ ਦਿੱਤਾ ਜਾਂਦਾ ਸੀਗਾ, ਔਰ ਨਾ ਹੀ ਕਿਸੇ ਜਗ੍ਹਾ ਤੇ ਉਹਨਾਂ ਨੂੰ ਕੋਈ ਸ਼ਿਕਾਇਤ ਹੀ ਦਰਜ ਕਰਵਾਈ ਜਾਂਦੀ ਕੀਤੀ ਜਾਂਦੀ ਸੀਗੀ ਕਿ ਜਦੋਂ ਵੀ ਉਸ ਮਹਿਲਾ ਦੇ ਖਿਲਾਫ ਕੰਪਲੇਂਟ ਜਾਂਦੀ ਸੀਗੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਸੀ ਕੋਈ ਗੱਲ ਨਹੀਂ ਕਾਰਵਾਈ ਕੀਤੀ ਜਾਏਗੀ। ਲੇਕਿਨ ਕਿਤੇ ਨਾ ਕਿਤੇ ਜ਼ਰੂਰ ਇਹ ਸਵਾਲ ਜ਼ਰੂਰ ਖੜਾ ਹੋ ਰਿਹਾ ਕਿ ਪੁਲਿਸ ਨੇ ਅਗਰ ਕਾਰਵਾਈ ਪਹਿਲਾਂ ਹੀ ਕਰ ਲਿੱਤੀ ਜਾਂਦੀ ਤੇ ਸ਼ਾਇਦ ਅੱਜ ਜਿਹੜੀਆਂ ਇਹ ਜਾਨਾਂ ਗਈਆਂ ਨੇ ਉਹ ਨਾ ਜਾਂਦੀਆਂ। ਲੇਕਿਨ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੁਲਿਸ ਦੀ ਵਿੱਚ ਕੋਈ ਇਨਵੋਲਵਮੈਂਟ ਹੈ ਕਿ ਨਹੀਂ ਹੈਗੀ, ਇੱਥੇ ਜੋ ਲੋਕਾਂ ਦਾ ਕਹਿਣਾ ਹੈ ਕਿ 99% ਜਿਹੜੇ ਪੁਲਿਸ ਜਿਹੜੀ ਹੈਗੀ ਆ ਉਹ ਨਾਲ ਹੀ ਜਿਹੜੇ ਲੋਕਲ ਸਰਪੰਚ ਨੇ ਜਾਂ ਪੰਚ ਨੇ ਜਾਂ ਜੋ ਵੀ ਲੋਕ ਨੇ ਉਹਨਾਂ ਨਾਲ ਮਿਲ ਕੇ ਹੀ ਇਹ ਕੰਮ ਜਿਹੜਾ ਆ ਉਹ ਕੀਤਾ ਜਾਂਦਾ। ਹਾਲਾਂਕਿ ਅੱਜ ਅਕਾਲੀ ਦਲ ਦੇ ਜਿਹੜੇ ਇੱਥੇ ਸਾਬਕਾ ਸਰਪੰਚ ਸੀਗੇ ਉਹਨਾਂ ਦੇ ਭਰਾ ਦੀ ਮੌਤ ਹੋਣ ਤੋਂ ਬਾਅਦ ਉਹਨਾਂ ਨੇ ਵੀ ਇਹੀ ਗੱਲ ਦਾ ਖੁਲਾਸਾ ਕੀਤਾ ਕਿ ਜਿਹੜਾ ਲੋਕਾਂ ਵੱਲੋਂ ਵੀ ਸ਼ਿਕਾਇਤਾਂ ਜਿਹੜੀਆਂ ਇਹ ਕੀਤੀਆਂ ਜਾ ਰਹੀਆਂ ਸੀਗੀਆਂ, ਔਰ ਜੇ ਲੋਕਾਂ ਦਾ ਵੀ ਕਹਿਣਾ ਸੀਗਾ ਕਿ 10-15 ਸਾਲ ਤੋਂ ਲਗਾਤਾਰ ਇੱਥੇ ਪਹਿਲਾਂ ਵੀ ਜਿਹੜਾ ਆ ਨਸ਼ਾ ਜਿਹੜਾ ਸ਼ਰਾਬ ਦਾ ਕੰਮ ਸੀਗਾ ਲੱਗਦਾ ਚੱਲਦਾ ਆ ਰਿਹਾ ਸੀਗਾ। ਜੀ ਠੀਕ ਹੈ, ਕਲੇਅਰ ਸਾਹਿਬ, ਅਕਾਲੀ ਦਲ ਦੇ ਸਾਬਕਾ ਸਰਪੰਚ ਦੇ ਭਰਾ ਦੀ ਮੌਤ ਹੋਈ ਆ ਇਸ ਪੂਰੇ ਮਾਮਲੇ ਦੇ ਵਿੱਚ, ਸਾਨੂੰ ਉਹਨਾਂ ਦਾ ਵੀ ਅਫਸੋਸ ਹੈ। ਕਲੇਅਰ ਸਾਹਿਬ, ਤੁਹਾਨੂੰ ਲੋਕਾਂ ਨੂੰ ਅਫਸੋਸ ਕਿਉਂ ਨਹੀਂ ਹੋ ਰਿਹਾ ਇਹ? ਕੇਪੀ ਜੀ, ਬਹੁਤ ਅਫਸੋਸ ਹੈ, ਔਰ ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਜਿਹੜਾ ਨਸ਼ਾ ਹੈ, ਨਸ਼ਾ ਪੰਜਾਬ ਦੀ ਸਮੱਸਿਆ ਹੈਗੀ ਹੈ ਤਾਂ ਕੋਈ ਮੁਨਕਰ ਨਹੀਂ ਹੈਗਾ। ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਇਹ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਸਾਹਿਬ ਸੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਕਿਹਾ ਸੀ 70% ਯੂਥ ਪੰਜਾਬ ਦਾ ਨਸ਼ੇੜੀ ਹੈ। ਅੱਜ ਪੰਜਾਬ ਦੇ ਵਿੱਚ ਉਹਨਾਂ ਦੀ ਆਪਣੀ ਸਰਕਾਰ ਹੈ, ਸਿਲਸਿਲੇਵਾਰ ਤਰੀਕੇ ਦੇ ਨਾਲ ਕੰਮ ਪਹਿਲਾਂ ਨਾਲੋਂ ਵੀ ਮੇਰੇ ਹਿਸਾਬ ਨਾਲ 300% ਹਾਈਕ ਤੇ ਹੈ। ਨਵਾਂ ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ ਲਾਈਵ ਵੀਡੀਓ ਦੇ ਉੱਤੇ ਕਵਰੇਜ ਦੇ ਵਿੱਚ 500-500 ਰੁਪਏ ਦੇ ਵਿੱਚ ਪੂੜੀ ਵਿਕਰੀ ਸੀ। ਸੋ ਮੇਰਾ ਕਹਿਣ ਦਾ ਮਕਸਦ ਇਹ ਹੈਗਾ ਕਿ ਅੱਜ ਹੁਣ ਪੂਰੇ ਚਹਿਲ ਸਾਹਿਬ ਬੈਠੇ ਨੇ, ਡਿਫੈਂਡ ਕਰ ਰਹੇ ਨੇ, ਜਾਂ ਕਿਤੇ ਇਹਨਾਂ ਦਾ ਸਵਾਗਤ ਹੈ ਕਿ ਸੱਚ ਵੀ ਬੋਲਦੇ ਨੇ ਕਿ ਹਾਂਜੀ ਇਹ ਗਲਤੀ ਹੋਈ ਹੈ, ਪਰ ਮਕਸਦ ਇਸ ਗੱਲ ਦਾ ਹੈਗਾ ਕਿ 3.5 ਸਾਲ ਗੁਜ਼ਰ ਜਾਣ ਤੋਂ ਬਾਅਦ ਵੀ ਕੀ ਅੱਜ ਸਰਕਾਰ ਇਹ ਗੱਲ ਕਹਿ ਸਕਦੀ ਹੈ ਕਿ ਅਸੀਂ ਪਿਛਲੇ ਜੋ ਹੋਇਆ ਜਾਂ ਪਿਛਲੀ ਚੀਜ਼ ਚੱਲ ਰਹੀ ਸਾਨੂੰ ਪਤਾ ਨਹੀਂ ਸੀ? 3.5 ਸਾਲ ਤੋਂ ਸਰਕਾਰ ਅੱਖਾਂ ਬੰਦ ਕਰਕੇ ਬੈਠੀ ਸੀ, ਅੰਮ੍ਰਿਤਸਰ ਦਾ ਪ੍ਰਸ਼ਾਸਨ ਅੱਖਾਂ ਬੰਦ ਕਰਕੇ ਬੈਠਾ ਸੀ, ਇਹ ਕਿਹਦੀ ਗਲਤੀ ਕਰਕੇ ਹੋਇਆ? ਜੋ ਮੌਜੂਦਾ ਐਡਮਿਨਿਸਟ੍ਰੇਸ਼ਨ ਹੈ ਉਹ ਆਪਣੀ ਜ਼ਿੰਮੇਵਾਰੀ ਮੰਨੇ, ਉਹ ਕਵੇ ਕਿ ਹਾਂ ਗਲਤੀ ਹੋਈ ਹੈ, ਔਰ ਅਗਰ ਗਲਤੀ ਹੋਈ ਹੈ ਇਹ ਪਹਿਲਾ ਇੰਸੀਡੈਂਟ ਨਹੀਂ ਹੈਗਾ, ਇਹ ਚੌਥਾ ਪੰਜਵਾਂ ਇੰਸੀਡੈਂਟ ਹੈ, ਕਿਉਂ ਨਹੀਂ ਜੁਡੀਸ਼ੀਅਲ ਜਾਂਚ ਕਰਦੇ, ਕਿਉਂ ਨਹੀਂ ਈਡੀ ਨੂੰ ਜਾਂਚ ਦੇ ਵਿੱਚ ਸਹਿਯੋਗ ਕਰਦੇ? ਮੇਰਾ ਸਿੱਧਾ ਸਵਾਲ ਇਸ ਗੱਲ 'ਤੇ। ਠੀਕ ਹੈ, ਕਲੇਅਰ ਸਾਹਿਬ, ਕਲੇਅਰ ਸਾਹਿਬ, ਸਰ ਰਾਹੁਲ ਗਾਂਧੀ ਦਾ ਸਵਾਲ ਆਇਆ, ਰਾਹੁਲ ਗਾਂਧੀ ਵਾਰ ਵਾਰ ਅਟੈਕ ਕਰਦੇ ਪਏ ਪ੍ਰਧਾਨ ਮੰਤਰੀ 'ਤੇ, ਵਾਰ ਵਾਰ ਅਟੈਕ ਕਰਦੇ ਪਏ ਬੀਜੇਪੀ 'ਤੇ, ਸਰ ਇਸ ਮੁੱਦੇ 'ਤੇ ਕਿਉਂ ਨਹੀਂ ਬੋਲਦੇ ਪਏ ਰਾਹੁਲ ਗਾਂਧੀ? ਕਿ ਉਹਨਾਂ ਨੂੰ ਪਤਾ ਨਹੀਂ ਮੌਤਾਂ ਹੋਈਆਂ? ਇੱਕ ਮਿੰਟ ਕਲੇਅਰ ਸਾਹਿਬ, ਕਲੇਅਰ ਸਾਹਿਬ, ਇੱਕ ਮਿੰਟ, ਤੁਹਾਡਾ ਸਵਾਲ ਲੈ ਰਿਹਾ, ਕਲੇਅਰ ਸਾਹਿਬ ਸਵਾਲ ਲੈ ਰਿਹਾ, ਮੈਂ ਹੌਸਲਾ ਰੱਖੋ। ਚਹਿਲ ਸਾਹਿਬ ਆਵਾਜ਼ ਆ ਰਹੀ ਹੈ ਮੇਰੀ? ਚਹਿਲ ਸਾਹਿਬ, ਕਿਉਂ ਨਹੀਂ ਬੋਲਦੇ ਪਏ ਰਾਹੁਲ ਗਾਂਧੀ ਹੁਣ? ਗੱਲ ਸੁਣੋ ਜੀ, ਜਿਹੜੀ ਇਹ ਘਟਨਾ ਹੈਗੀ ਆ ਇਹ ਬੜੀ ਮਨਭਾਗੀ ਘਟਨਾ, ਇਹਦੇ ਉੱਪਰ ਹੁਣ ਐਂ ਤਾਂ ਹੈ ਨੀ ਵੀ 2 ਦੀ ਪੁਆਇੰਟ ਨਾਲ ਦੀ ਨਾਲ ਹੀ ਕੋਈ ਰਾਹੁਲ ਗਾਂਧੀ ਦੀ ਸਟੇਟਮੈਂਟ ਆ ਜਾਏ, ਪਰ ਜਿੱਥੋਂ ਤੀਕਰ ਇਹ ਗੱਲ ਨਾਲ ਵਾਰ ਵਾਰ ਕਹਿ ਕੇ ਪੱਲਾ ਨੀ ਝਾੜਿਆ ਜਾਣਾ ਕਿ ਜੀ ਸਾਨੂੰ 15 ਤੇ ਸਿਮਟ ਕੇ ਸਾਨੂੰ ਜੀ ਸਰਕਾਰ ਨੂੰ ਸਮਝਣ ਦੀ ਲੋੜ ਹੈ। ਮੈਂ ਬਿਲਕੁਲ ਇਸ ਚੀਜ਼ ਦੇ ਪਹਿਲੇ ਸੈਗਮੈਂਟ ਚ ਕਿਹਾ ਵੀ ਜਦੋਂ ਕਿਸੇ ਦੇ ਪਰਿਵਾਰ ਦਾ ਮਰਦਾ ਉਦੋਂ ਪਤਾ ਲੱਗਦਾ, ਸ਼ਾਇਦ ਜੇ ਨਸ਼ੇ ਦੇ ਨਾਲ ਕੱਲ ਨੂੰ ਮੇਰੇ ਪਰਿਵਾਰ ਦਾ ਜੀ ਪਤਾ ਮਰੂਗਾ ਕੋਈ, ਫਿਰ ਉਸ ਚੀਜ਼ ਦਾ ਮੈਨੂੰ ਦਰਦ ਹੋਊਗਾ,
ਪਰ ਸਾਨੂੰ ਇਸ ਚੀਜ਼ ਨੂੰ ਨੈਕਸਸ ਨੂੰ ਤੋੜਨ ਲਈ ਸਮਝਣ ਲਈ ਸੁਸਾਇਟੀ ਨੂੰ ਵੀ ਆਪਣਾ ਫਰਜ਼ ਸਮਝਣਾ ਪੈਣਾ। ਜੇ ਉਸ ਪਿੰਡ ਦੇ ਵਿੱਚ 20 ਸਾਲ ਹੋ ਗਏ ਕੰਮ ਹੁੰਦਾ ਸੀਗਾ, ਹੁਣ ਮੈਂ ਸੁਸਾਇਟੀ ਦੀ ਗੱਲ ਤੇ ਆਇਆ, ਲੋਕਾਂ ਨੇ ਧਰਨੇ ਪ੍ਰੋਟੈਸਟ ਕਿਉਂ ਨਹੀਂ ਕੀਤੇ ਪਿੰਡਾਂ ਦੇ ਵਿੱਚ? ਸਾਡੇ ਇੱਧਰ ਲੰਬੀ ਏਰੀਏ ਦੇ ਵਿੱਚ ਲੋਕਾਂ ਨੇ ਪਿੰਡਾਂ ਦੇ ਬਾਰਾਂ ਦੇ ਮੂਹਰੋਂ ਠੇਕੇ ਚੁਕਾ ਦਿੱਤੇ, ਕਿਉਂ ਨੀ ਲੋਕਾਂ ਨੇ ਪਹਿਲ ਕਰਮੀ ਕੀਤੀ? ਸੋ ਕਹਿਣ ਦਾ ਭਾਵ ਹੈ ਇਸ ਚੀਜ਼ ਨੂੰ ਸਾਨੂੰ ਐਕਸੈਪਟ ਕਰਨਾ ਚਾਹੀਦਾ ਹੈ। ਚੱਲ ਸਾਹਿਬ ਮੰਨ ਲਈ ਤੁਹਾਡੀ ਗੱਲ, ਮੈਂ ਚੱਲ ਸਾਹਿਬ ਮੰਨ ਲਈ ਗੱਲ, ਸੁਸਾਇਟੀ ਵਾਲੀ ਗੱਲ ਮੈਂ ਤੁਹਾਡੀ ਮੰਨ ਲਈ। ਜਦੋਂ ਉੱਥੇ ਇੱਕ ਸਾਡਾ ਪੱਤਰਕਾਰ ਖੜਾ ਹੋ ਕੇ ਗੱਲ ਕਹਿ ਰਿਹਾ ਕਿ 99% ਹੈ ਪੁਲਿਸ ਹੈ ਜ਼ਿੰਮੇਵਾਰ ਹੈ ਇਸ ਸਾਰੇ ਨੈਕਸਸ ਦੇ ਚਲਾਉਣ ਦੇ ਵਿੱਚ, ਉਦੋਂ ਵੀ ਸਰ ਤੁਸੀਂ ਕਹੋਗੇ ਕਿ ਸਮਾਜ ਨੇ ਦੇਖਣਾ ਸੀਗਾ? ਨਹੀਂ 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 ਨਹੀਂ, ਮੈਂ ਇਸ ਚੀਜ਼ ਦਾ ਇੱਕ ਪਾਰਟ ਦੱਸਿਆ, ਇਸ ਚੀਜ਼ ਦਾ ਨਸ਼ੇ ਦਾ ਪਾਰਟ ਦੀ ਗੱਲ ਕੀਤੀ ਆ। ਬਿਲਕੁਲ 90% ਤਾਂ ਸਾਡੀ ਸਰਕਾਰ ਤੇ ਬਿਊਰੋਕਰੇਸੀ ਦਾ ਫਰਜ਼ ਬਣਦਾ ਹੈ ਕਿ ਨਸ਼ਾ ਜੋ ਵੇਚਦਾ ਉਹਨੂੰ ਫੜਿਆ ਜਾਵੇ, ਉਸ ਨੈਕਸਸ ਨੂੰ ਤੋੜਿਆ ਜਾਵੇ। ਪਰ ਇਹ ਗਲਤੀ ਹੈ ਨਲੈਕੀ ਐਡਮਿਨਿਸਟ੍ਰੇਸ਼ਨ ਦੀ, ਉਹਨਾਂ ਨੂੰ ਸਮਝਣਾ ਚਾਹੀਦਾ ਸੀ ਵੀ ਕਿਉਂ ਨੀ ਅਜੇ ਤਾਈਂ ਬੰਦੇ ਫੜੇ ਗਏ। ਅੱਜ ਤੁਹਾਡੇ ਚੈਨਲ ਤੋਂ ਮੈਂ ਇਸ ਚੀਜ਼ ਦੀ ਮੰਗ ਵੀ ਕਰਦਾ ਕਿ ਕਹਿੰਦੀ ਇੱਕ ਪੁਲਿਸ ਤੇ ਮੁਕੱਦਮਾ ਦਰਜ ਕਰਕੇ ਨੀ ਸਰਨਾ, ਇੱਕ SHO ਨੂੰ ਸਸਪੈਂਡ ਨੀ ਕਰਨਾ, ਉੱਥੇ ਕਿੰਨਾ ਦੀ ਛਤਰ ਛਾਇਆ ਦੇ ਹੇਠ ਚੱਲ ਰਿਹਾ, ਉਹਨਾਂ ਨੂੰ ਬੰਦਿਆਂ ਨੂੰ ਵੀ ਲੋਕਾਂ ਦੇ ਸਾਹਮਣੇ ਲਿਆਉਣ ਦੀ ਲੋੜ ਹੈ ਜੇ ਅਸੀਂ ਪੰਜਾਬ ਦਾ ਭਲਾ ਚਾਹੁੰਦੇ ਹਾਂ। ਠੀਕ ਠੀਕ, ਗੁਰਪ੍ਰੀਤ ਬਲਵਿੰਦਰ ਕੌਰ ਦੇ ਪਿੱਛੇ, ਬਲਵਿੰਦਰ ਕੌਰ ਦੇ ਨਾਲ ਬਲਵਿੰਦਰ ਕੌਰ ਦੇ ਉੱਪਰ ਕਿੰਦੀ ਪੁਸ਼ਤ ਪਨਾਈ ਹੈ, ਇਹ ਸਭ ਚੀਜ਼ਾਂ ਲੋਕਾਂ ਨੇ ਉੱਥੇ ਦੱਸੀਆਂ? ਜੀ ਬਿਲਕੁਲ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਜਿਹੜੀ ਵੀ ਗਵਰਨਮੈਂਟ ਆਉਂਦੀ ਸੀਗੀ ਉਹ ਉਹਨਾਂ ਦੇ ਨਾਲ ਬਿਲਕੁਲ ਉਹਨਾਂ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਦੇ ਸੀਗੇ, ਕਿਉਂਕਿ ਜਿਹੜਾ ਉਹਨਾਂ ਦੇ ਹਸਬੈਂਡ ਸੀਗੇ ਉਹ ਲਗਾਤਾਰ ਅਕਾਲੀ ਦਲ ਦੇ ਨਾਲ ਵੀ ਸਪੋਰਟ ਕਰਦੇ ਆ ਰਹੇ ਸੀਗੇ ਤੇ ਹੁਣ ਉਹ ਕਾਂਗਰਸ ਦੇ ਨਾਲ ਸਪੋਰਟ ਕਰ ਰਹੇ ਸੀਗੇ। ਔਰ ਜਿਹੜੀ ਗੱਲ ਇਹ ਪ੍ਰੋਟੈਸਟ ਦੀ ਗੱਲ ਕਰ ਰਹੇ ਆ, ਲਗਾਤਾਰ ਇੱਥੇ ਪ੍ਰੋਟੈਸਟ ਕੀਤੇ ਵੀ ਜਾ ਰਹੇ ਸੀਗੇ ਲੋਕਾਂ ਵੱਲੋਂ, ਲੇਕਿਨ ਪੁਲਿਸ ਜਿਹੜੀ ਹੈ ਪੁਲਿਸ ਦੇ ਉੱਤੇ ਕੰਨਾਂ ਦੇ ਉੱਤੇ ਕੋਈ ਵੀ ਜੂ ਸੜਕਦੀ ਹੋਈ ਨਜ਼ਰ ਨਹੀਂ ਆ ਰਹੀ ਸੀਗੀ, ਜਿਸ ਕਰਕੇ ਜਿਹੜਾ ਇਹ ਬਹੁਤ ਵੱਡਾ ਹਾਦਸਾ ਜਿਹੜਾ ਹੈ ਇਸ ਕਰਕੇ ਹੀ ਹੋਇਆ। ਪ੍ਰੋਟੈਸਟਿੰਗ ਦੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀਗੀ, ਪ੍ਰੋਟੈਸਟ ਨਹੀਂ ਹੋ ਰਹੇ ਸੀਗੇ ਲਗਾਤਾਰ, ਇਲਾਕੇ ਦੇ ਨਿਵਾਸੀਆਂ ਨੇ ਕਹਿਣਾ ਇਹੀ ਹੈ ਕਿ ਪ੍ਰੋਟੈਸਟ ਅਸੀਂ ਲਗਾਤਾਰ ਹੀ ਕਰਦੇ ਰਹੇ ਹਾਂ। ਔਰ ਜਦੋਂ ਵੀ, ਕਿਉਂਕਿ ਇੱਕ ਵਿਅਕਤੀ ਕੋਲ ਅਗਰ ਜੇ ਕੋਈ ਵਿਅਕਤੀ ਪੁਲਿਸ ਕੋਲ ਜਾਂਦਾ ਹੈ ਤੇ ਕੰਪਲੇਂਟ ਲਿਖਾਉਣ ਜਾਂਦਾ ਹੈ ਤੇ ਜਦੋਂ ਕੰਪਲੇਂਟ ਰਜਿਸਟਰਡ ਹੋਏਗੀ ਉਸ ਤੋਂ ਬਾਅਦ ਹੀ ਕੋਈ ਕਾਰਵਾਈ ਹੋਏਗੀ। ਜਦੋਂ ਕੰਪਲੇਂਟ ਹੀ ਰਜਿਸਟਰਡ ਨਹੀਂ ਹੋਏਗੀ ਤਾਂ ਕਿਸੇ ਬੰਦੇ ਨੂੰ ਕੋਈ ਕੰਪਲੇਂਟ ਲਏਗਾ ਹੀ ਨਹੀਂ ਤੇ ਉਸ ਤੋਂ ਬਾਅਦ ਕਿਸ ਤਰ੍ਹਾਂ ਕਾਰਵਾਈ ਹੋਏਗੀ? ਹਾਲਾਂਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਪ੍ਰੋਟੈਸਟ ਨਹੀਂ ਹੋ ਰਹੇ, ਪ੍ਰੋਟੈਸਟ ਲਗਾਤਾਰ ਉਹਨਾਂ ਲੋਕਾਂ ਦੇ ਪਿੰਡ ਵਾਲਿਆਂ ਦੇ ਵੀ ਵੱਲੋਂ ਵੀ ਕੀਤੇ ਜਾ ਰਹੇ ਸੀਗੇ। ਔਰ ਕਾਫੀ ਜਿਹੜਾ ਸੀਗਾ ਮਾਹੌਲ ਇੱਕ ਦਿਨ ਪਹਿਲਾਂ ਵੀ ਜਦੋਂ ਇੱਥੇ ਆਏ ਸੀਗੇ ਉਦੋਂ ਵੀ ਕਾਫੀ ਤਣਾਅਪੂਰਨ ਸੀਗਾ, ਔਰ ਪੁਲਿਸ ਦਾ ਜਿਵੇਂ ਕਿ ਰੋਲ ਜਿਹੜਾ ਆ ਬਹੁਤ ਗਲਤ ਨਜ਼ਰ ਆ ਰਿਹਾ ਸੀਗਾ। ਔਰ ਜੇਕਰ ਤੁਸੀਂ ਦੱਸੋਗੇ ਰੋਲ ਜਿਸ ਤਰ੍ਹਾਂ ਦਾ ਸੀਗਾ, ਜਦੋਂ ਅਕਾਲੀ ਦਲ ਦੀ ਗਵਰਨਮੈਂਟ ਆਉਂਦੀ ਸੀਗੀ ਤੇ ਉਹ ਅਕਾਲੀ ਦਲ ਦੇ ਨਾਲ ਹੁੰਦੇ ਸੀ, ਹੁਣ ਉਹ ਕਾਂਗਰਸ ਪਾਰਟੀ ਦੇ ਜਿਹੜੇ ਸਰਪੰਚ ਨੇ ਉਹਨਾਂ ਨਾਲ ਹੀ ਹੁੰਦੇ ਸੀਗੇ। ਜੀ ਕਲੀਅਰ ਸਾਹਿਬ, ਮੈਨੂੰ ਕੁਝ ਕਹਿਣ ਦੀ ਲੋੜ ਆ ਹੁਣ? KP ਜੀ ਮੈਂ ਫੇਰ ਦੁਬਾਰਾ ਕਹਿ ਦਿਆਂ ਕਿ ਇਹ ਜਿਹੜੇ ਲੋਕ ਹੈਗੇ ਨੇ, ਮੈਂ ਤਾਂ ਚਾਹੁੰਦਾ ਕਿ ਸਰਕਾਰ ਇਨਕੁਆਇਰੀ ਕਰੇ, ਜੁਡੀਸ਼ੀਅਲ ਇਨਕੁਆਇਰੀ ਕਰਾਵੇ। ਜਿਹੜੇ ਲੀਡਰ, ਅਗਰ ਅਕਾਲੀ ਦਲ ਦੇ ਕੋਈ ਲੀਡਰ ਵਿੱਚ ਉਹਨਾਂ ਦਾ ਨਾਂ ਜੁੜਦਾ ਤਾਂ ਲੋਕਾਂ ਸਾਹਮਣੇ ਰੱਖੋ। ਤੁਸੀਂ ਵਕੀਲ ਦੇ ਨਾਲ ਕਲੀਅਰ ਸਾਹਿਬ, ਕਲੀਅਰ ਸਾਹਿਬ, ਕਲੀਅਰ ਸਾਹਿਬ, ਤੁਸੀਂ ਕਲੀਅਰ ਸਾਹਿਬ ਕਿ ਆ ਅਕਾਲੀ ਦਲ ਦਾ ਲੀਡਰ ਇਨਵੋਲਵ ਹੋਦਾ ਨਾਂ ਨਸ਼ਰ ਕਰੋ। ਕਲੀਅਰ ਸਾਹਿਬ, ਤੁਸੀਂ ਨਾਲ ਵਕੀਲ ਵੀ ਹੋ, ਕਲੀਅਰ ਸਾਹਿਬ ਜੀ ਨੂੰ ਕਹਿਣਾ ਕਿ ਅਕਾਲੀ ਦਲ ਦੇ ਲੀਡਰ ਦਾ ਨਾਂ ਦੱਸੋ। ਕਲੀਅਰ ਸਾਹਿਬ, ਜੋ ਹੁਣ ਹੈਗਾ ਮੌਜੂਦਾ, ਕਲੀਅਰ ਸਾਹਿਬ, ਕਲੀਅਰ ਸਾਹਿਬ, ਸਰ ਸਵਾਲ ਸੁਣ ਲਓ ਸਰ। ਤੁਸੀਂ ਨਾਲ ਵਕੀਲ ਵੀ ਹੋ, ਜਿਹੜੀ IPC ਦੀ ਧਾਰਾ 304 ਲਾਈ ਗਈ ਹੈ, ਐਕਸਾਈਜ਼ ਐਕਟ ਦੀ ਧਾਰਾ 61 ਲਾਈ ਗਈ ਹੈ, ਇਹਦੇ ਤਹਿਤ ਕੀ ਕਾਰਵਾਈ ਕੀਤੀ ਜਾ ਸਕਦੀ? ਕਲੀਅਰ ਸਾਹਿਬ, ਇਹਦੇ ਤਹਿਤ ਉਹਨੂੰ ਅਰੈਸਟ ਕਰਕੇ ਅੰਦਰ ਦਿਓ, ਅਰੈਸਟ ਕਰੋ ਉਹਨੂੰ, ਅਰੈਸਟ ਕਰੋ। ਇਹ ਠੀਕ ਕਾਰਵਾਈ ਕੀਤੀ ਹੈ ਸਰਕਾਰ ਨੇ? ਇਹ ਠੀਕ ਕਾਰਵਾਈ ਕੀਤੀ ਹੈ, ਧਾਰਾ ਠੀਕ ਲਾਈ ਹੈ? ਮੈਂ KP ਜੀ ਇਹ ਗੱਲ ਕਹਿਣਾ ਕਿ ਜਿਹੜਾ ਇਹ ਮੌਕੇ ਦੇ ਉੱਤੇ ਹੋਇਆ, ਇਹ ਸਿੰਪਲ ਤੁਸੀਂ ਇਹਨੂੰ 304 ਦਾ ਕੇਸ ਅਗਰ ਸੋਚੋਗੇ ਤਾਂ ਮੈਨੂੰ ਨਹੀਂ, ਇਹਦੇ ਤੇ ਤਾਂ ਲੇਡੀ ਅਗਰ ਉੱਥੇ ਕੋਈ ਐਸਾ ਕੰਮ ਕਰ ਰਹੀ ਹੈ, 302 ਦਾ ਪਰਚਾ ਹੋਣਾ ਚਾਹੀਦਾ ਲੋਕਾਂ ਨੂੰ ਉੱਥੇ। KP ਜੀ ਇੱਕ ਗੱਲ ਆਪਾਂ ਯਾਦ ਰੱਖੀਏ, ਜਿਹੜਾ ਸਰਕਾਰ ਆਂਕੜਾ ਦੇ ਰਹੀ ਹੈ 21 ਦਾ ਆਂਕੜਾ ਨਹੀਂ ਹੈਗਾ, ਇਹ ਤੁਸੀਂ ਅੱਜ ਰਾਤ ਤੱਕ ਦੇਖਿਓ ਜਾਂ ਕੱਲ ਸਵੇਰ ਤੱਕ ਦੇਖਿਓ, ਇਹ 100 ਤੋਂ ਉੱਪਰ ਜਾਊਗਾ ਆਂਕੜਾ, ਮੈਨੂੰ ਲੱਗਦਾ ਉਹ ਤੋਂ ਅੱਗੇ ਵੀ ਜਾ ਸਕਦਾ ਹੈ। ਜੋ ਉੱਥੇ ਹਾਲਾਤ ਨੇ ਤੇ 302 ਦਾ ਪਰਚਾ ਹੋ ਕੇ ਇਹਨੂੰ ਅੰਦਰ ਦੇਣਾ ਚਾਹੀਦਾ। ਬਹੁਤ ਬਹੁਤ ਅਫਸੋਸ ਹੈ ਜੇ ਆਂਕੜਾ ਇੰਨਾ ਵਾਧਾ ਹੈਗਾ ਜਿਸ ਤਰੀਕੇ ਨਾਲ ਕਲੀਅਰ ਸਾਹਿਬ ਤੁਸੀਂ ਕਹਿ ਰਹੇ ਹੋ, ਤੁਹਾਨੂੰ ਵੀ ਉੱਥੋਂ ਦੀ ਗਰਾਊਂਡ ਰਿਐਲਿਟੀ ਦਾ ਪਤਾ। ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ। ਪੰਜਾਬ 'ਚ ਜਾਨਲੇਵਾ ਸ਼ਰਾਬ, ਕੌਣ ਦੇਵੇਗਾ ਹਿਸਾਬ? ਹਿਸਾਬ ਹੀ ਮੰਗਿਆ ਜਾ ਰਿਹਾ, ਕਿੰਨੇ ਸਾਲਾਂ ਤੋਂ ਪੰਜਾਬ ਹਿਸਾਬ ਮੰਗ ਰਿਹਾ। ਪੰਜਾਬ ਨੂੰ ਨਸ਼ੇ ਦੇ ਨਾਂ 'ਤੇ ਬਦਨਾਮ ਕੀਤਾ ਗਿਆ, ਸਿਆਸਤ ਇਹ ਵੀ ਕਹਿੰਦੀ ਰਹੀ, ਪਰ ਪੰਜਾਬ ਦੇ ਵਿੱਚ ਜਿਹੜਾ ਇਹ ਨਕਲੀ ਸ਼ਰਾਬ ਦਾ ਕਾਰੋਬਾਰ, ਨਜਾਇਜ਼ ਸ਼ਰਾਬ ਦਾ ਕਾਰੋਬਾਰ, ਜ਼ਹਿਰੀਲੀ ਸ਼ਰਾਬ ਦਾ ਕਾਰੋਬਾਰ ਹੋ ਰਿਹਾ, ਉਹ ਕਹਿੰਦੀ ਪੁਸ਼ਤ ਬਣਾਈ ਹੇਠ ਹੋ ਰਿਹਾ? ਇਹ ਸਵਾਲ ਵਾਰ ਵਾਰ ਸਾਰਿਆਂ ਨੇ ਪੁੱਛਿਆ ਪਰ ਜਵਾਬ ਨਹੀਂ ਮਿਲਦਾ ਗਾ। ਵੋਟਾਂ ਆਉਣਗੀਆਂ, ਫਿਰ ਤੁਹਾਨੂੰ ਕਿਹਾ ਜਾਊਗਾ ਨਸ਼ਾ ਲੱਕ ਤੋੜ ਦੇਵਾਂਗੇ, ਨਸ਼ਾ ਖਤਮ ਕਰ ਦੇਵਾਂਗੇ, ਫਿਰ ਤੁਹਾਨੂੰ ਕਿਹਾ ਜਾਵੇਗਾ ਇਨਸਾਫ ਮਿਲੇਗਾ, ਪਰ ਕਿੱਥੇ ਮਿਲ ਰਿਹਾ ਸੀ ਇਹ
एक बार फिर थोड़ा स्वागत है। पंजाब जानलेवा शराब कौन दबेगा हिसाब? इस सवाल को पूछ रहे हैं, बड़ा सवाल सी पूछ रहे हैं इस डिबेट में। पंजाब चिट्टे नाल जहरीली शराब के काले कारोबारियों किस तरह पुष्ट बनाइया? गुरप्रीत कोई सूचना वा साढ़े को पहुंचिया जिस तरीके रिपोर्टिंग उतो कर रहे हो, तुम भी दस रहे हो कुछ लाशों का अंतिम संस्कार और बिना पोस्टमार्टम तो किया गया? जी बिल्कुल, जिहड़ियां जदों रात कैजुअलिटीज होईयां सीगियां उस टाइम ते जदों उस टाइम ते जिहड़े पुलिस ऑफिसर सीगे उन्हां नाल भी गल कीती गई सीगी, तो उदों शराब दे कोई भी हवाला नहीं दिता गया सीगा। उस तों बाद 12 वजे दे करीब करीब ही संस्कार कर दित्ता गया। बहुत वड्डी जिहड़ी सीगी इक नैगलीजेंसी जिहड़ी सीगी उह सामणे आ रही सी। इक मिंट गुरप्रीत, नैगलीजेंसी है जां कुछ तथ्य छुपाउण दी कोशिश कीती गई सी कि करोना दा बहाना बना के लाशां दा अंतिम संस्कार कर दो ते कुछ पता लगे मौतां होईयां किवें आ? जी बिल्कुल, मैं उत्थे आ रहा सीगा कि जिदा ही जदों संस्कार कर दिता गया और कुछ डेड बॉडीज जिहड़ियां सीगियां उह अमृतसर के गुरु नानक देव हस्पताल दे विच रखियां गईयां, जिथे करोना पॉजिटिव जिहड़े मरीज दी जिहड़ियां डेड बॉडीज पईयां सीगियां उत्थे रखियां गईयां, क्योंकि मामले नूं बिल्कुल ही चेंज करन दी कोशिश कीती गई। इत्थों तक कि विधायक जिहड़े ने उह जिहड़े उह वी इत्थे नहीं पहुंच सके, बहुत लागे घर है डैनी जी दा, बिल्कुल नियर बाय ने, लेकिन उह वी हजे तक उत्थे नहीं पहुंच सके। हरपाल चीमा जी पहुंचे ने इत्थे, उह जाके दुख सांझा करके आए ने, लेकिन जरूर जिहड़ा जदों पता लगा सीगा कि इन्हां नूं कि जब पोस्टमार्टम नहीं करवाया गया, उस तों बाद ही अमृतसर दे जिहड़े SSP सीगे उस टाइम उन्हां ने जिहड़ी इह कार्रवाई कीती गई सीगी, और उस तों बाद जिहड़े बॉडीज़ जिहड़ियां सीगियां उन्हां दा पोस्टमार्टम भी कराया गया, लेकिन जिहड़े पहलियां चार बॉडीज़ सीगियां उन्हां दा पोस्टमार्टम नहीं करवाया गया सीगा। जी चहल साहब, इन्हां बारे की कहोगे जिहड़ियां उत्थे डेड बॉडीज़ दा पोस्टमार्टम ही नहीं कीता गया, करोना दे बहाने किहड़े किहड़े निशाने आ सर? चहल साहब, नहीं नहीं देखो KP साहब, ਉਹਦਾ ਜੋ ਉਸ ਦੀਆਂ ਨੋਰਮਸ ਜਾਂ ਗਰਾਊਂਡ ਰਿਐਲਿਟੀ ਆ ਉਹ ਤਾਂ ਉਹੀ ਬੰਦੇ ਦੱਸ ਸਕਦੇ ਆ, ਪਰ ਮੇਰੇ ਹਿਸਾਬ ਨਾਲ ਪੋਸਟਮਾਰਟਮ ਕਰਕੇ ਹਰੇਕ ਗੱਲ ਦੇ ਤੱਥ ਸਾਹਮਣੇ ਲਿਆਉਣੇ ਚਾਹੀਦੇ ਸੀ ਲੋਕਾਂ ਦੇ ਤੇ ਮੀਡੀਆ ਦੇ ਸਾਹਮਣੇ, ਕੀ ਕਾਰਨ ਕੀ ਰਿਹਾ, ਕੀ ਇਸ ਚੀਜ਼ ਦੇ ਪਿੱਛੇ ਆ। ਹਾਲਾਂਕਿ ਕਾਰਨ ਤਾਂ ਸਾਨੂੰ ਪਤਾ ਹੀ ਆ ਕਿ ਮੌਤਾਂ ਇਹਨਾਂ ਦੀਆਂ ਸ਼ਰਾਬ ਪੀਣ ਨਾਲ ਹੋਈਆਂ, ਜਿਹੜੀ ਦੇਸੀ ਦਾਰੂ ਨਾਲ, ਪਰ ਉਹਦੇ ਵਿੱਚ ਕੀ ਸੀ ਕੀ ਨਹੀਂ ਸੀ ਉਹਨਾਂ ਚੀਜ਼ਾਂ ਨੂੰ ਸਾਰੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੀਦਾ। ਕਲੀਅਰ ਸਾਹਿਬ, ਤੁਸੀਂ ਸ਼ਰਾਬ ਦੀਆਂ ਫੈਕਟਰੀਆਂ ਦੀ ਗੱਲ ਕਰਦੇ ਹੋ, ਇਹ ਨਜਾਇਜ਼ ਫੈਕਟਰੀਆਂ ਕਦੋਂ ਸ਼ੁਰੂ ਹੋਈਆਂ ਕਲੀਅਰ ਸਾਹਿਬ? KP ਜੀ, ਇਹ ਨਜਾਇਜ਼ ਫੈਕਟਰੀਆਂ ਹੈ ਕਿਹਦੀਆਂ? ਜਿਹੜੀ ਪਟਿਆਲੇ ਦੇ ਵਿੱਚ ਹੋਈ ਉਹ ਕਿਹਦੀ ਸੀਗੀ? ਉਹ ਅਕਾਲੀ ਦਲ ਦੇ ਟਾਈਮ ਤਾਂ ਹੈ ਨਹੀਂ ਸੀ, ਉਹ ਜਿਹੜੀ ਫੈਕਟਰੀ ਸੀਗੀ ਉਹ ਕਿਹਦੀ ਸੀ? ਉਹ ਫੈਕਟਰੀ SSP ਦੀ ਰਿਪੋਰਟ ਮੁਤਾਬਕ ਹੀ 2 ਸਾਲ ਪਹਿਲਾਂ ਸ਼ੁਰੂ ਹੋਈ ਹੈ, ਸੋ 3.5 ਸਾਲ ਤੋਂ ਕਾਂਗਰਸ ਦੀ ਸਰਕਾਰ ਹੈ। ਸੋ ਮੇਰਾ ਕਹਿਣ ਦਾ ਮਕਸਦ ਇਹ, ਜਿੱਦਾਂ ਹੁਣ ਗੁਰਪ੍ਰੀਤ ਜੀ ਨੇ ਵੀ ਦੱਸਿਆ ਕਿ ਗਰਾਊਂਡ ਲੈਵਲ ਤੇ ਮੈਂ ਨਹੀਂ ਸਮਝ ਸਕਦਾ ਕਿ ਇੱਕ ਲੇਡੀ ਜਿਹੜੀ ਸ਼ਰਾਬ ਦਾ ਕੰਮ ਕਰਦੀ ਸੀ ਉਹਦੇ ਪ੍ਰੈਸ਼ਰ ਨੀਚੇ ਪੁਲਿਸ ਨੇ ਰਾਤ 4 ਅੰਤਿਮ ਸੰਸਕਾਰ ਕਰਾਤੇ ਬਿਨਾਂ ਪੋਸਟਮਾਰਟਮ ਤੋਂ। ਇਹਦੇ ਪਿੱਛੇ ਉੱਥੇ ਦੇ ਕੋਈ ਵੱਡੇ ਪੋਲੀਟੀਕਲ ਬੰਦੇ ਇਨਵੋਲਵ ਹੈਗੇ ਨੇ, ਤਾਂ ਹੀ ਜਾਂਚ ਦੇ ਵਿੱਚ ਕਿਹੜੇ ਬੰਦੇ ਇਨਵੋਲਵ ਹੈ? ਕਲੀਅਰ ਸਾਹਿਬ, ਕਿਹੜੇ ਬੰਦੇ ਇਨਵੋਲਵ ਹੈ? ਚਾਹੀਦੀ ਆ ਸਾਹਮਣੇ ਹੋਣੇ ਚਾਹੀਦੇ, ਕਿਹੜੇ ਬੰਦੇ ਇਨਵੋਲਵ ਹੈ? ਕਲੀਅਰ ਸਾਹਿਬ, ਮੈਂ ਫਿਰ ਉਹੀ ਗੱਲ ਕਹਿ ਰਿਹਾ ਕਿ ਤਾਂ ਜਾਂਚ ਦਾ ਵਿਸ਼ਾ, ਪਰ ਜ਼ਰੂਰ ਸਰਕਾਰ ਪੁਸ਼ਤ ਪਨਾਹੀ ਕਿਤੇ ਨਾ ਕਿਤੇ ਕਰ ਰਹੀ ਹੈ, ਨਹੀਂ ਪੁਲਿਸ ਰਾਤ ਦੇ 12 ਵਜੇ 4 ਲੋਕਾਂ ਦਾ ਸੰਸਕਾਰ ਕਰਾਉਣ ਦੀ ਅਸੀਂ ਕੋਈ ਨੌਬਤ ਨਹੀਂ ਸੀ ਬਿਨਾਂ ਪੋਸਟਮਾਰਟਮ ਤੋਂ। ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਬਹੁਤ ਉੱਪਰਲੇ ਲੈਵਲ ਤੇ ਕੋਈ ਮਦਦ ਕੀਤੀ ਜਾ ਰਹੀ ਹੈ। ਗੁਰਪ੍ਰੀਤ, ਕੋਈ ਥੋੜਾ ਜਿਹਾ ਇਸ਼ਾਰਾ ਮਿਲਿਆ ਉੱਥੋਂ ਕਿੱਥੋਂ ਮਦਦ ਹੋ ਰਹੀ ਹੈ, ਕਿਉਂਕਿ ਇਹ ਤਾਂ ਮੁੱਖ ਮੰਤਰੀ ਦਾ ਮਹਿਕਮਾ ਹੈ। ਜੀ ਬਿਲਕੁਲ, ਅਗਰ ਗੱਲ ਕੀਤੀ ਜਾਵੇ ਇਸ਼ਾਰਿਆਂ ਦੀ, ਤੇ ਜਦੋਂ ਉੱਥੇ ਪਹੁੰਚੀਦਾ ਸੀਗਾ ਤੇ ਬਟ ਆਬਵੀਅਸ ਸੀਗਾ ਕਿ ਹੁਣ ਕਾਂਗਰਸ ਦੀ ਗਵਰਨਮੈਂਟ ਸੀਗੀ ਤੇ ਹੁਣ ਉਹਨਾਂ ਵੱਲ ਹੀ ਇਸ਼ਾਰਾ ਸੀਗਾ, ਲੇਕਿਨ ਜਿਸ ਤਰ੍ਹਾਂ ਹੀ ਅਕਾਲੀ ਦਲ ਦੀ ਗਵਰਨਮੈਂਟ ਸੀਗੀ, ਅਕਾਲੀ ਦਲ ਉੱਤੋਂ ਪੱਲਾ ਨਹੀਂ ਝਾੜ ਸਕਦੀ ਕਿ ਅਕਾਲੀ ਦਲ ਦੀ ਗਵਰਨਮੈਂਟ ਦਾ ਟਾਈਮ। ਗੁਰਪ੍ਰੀਤ ਜੀ ਨੂੰ ਇੱਕ ਗੱਲ ਤੇ ਰੋਕਣਾ ਚਾਹੂੰਗਾ, ਮੇਰੀ ਬੇਨਤੀ ਸੁਣੋ। ਗੁਰਪ੍ਰੀਤ ਸੁਣ ਲਓ, ਹਾਂ ਬੋਲੋ ਕਲੀਅਰ ਸਰ। ਗੁਰਪ੍ਰੀਤ ਜੀ, ਮੇਰੀ ਇੱਕ ਬੇਨਤੀ ਸੁਣੋ, ਤੁਸੀਂ ਸਿੱਧਾ ਸਿੱਧਾ ਜਵਾਬ ਦਿਓ ਨਾ ਗੱਲ ਦਾ, 3.5 ਸਾਲ ਤੋਂ ਸਰਕਾਰ ਹੈ, ਤੁਸੀਂ ਸਰਕਾਰ ਦੀ ਗੱਲ ਘੱਟ ਕਰ ਰਹੇ ਆ। ਮੈਂ ਤੁਹਾਨੂੰ ਕਲੀਅਰ ਸਾਹਿਬ ਕੋਈ ਸਵਾਲ ਕਰ ਲੈਂਦੇ ਮੈਨੂੰ ਚੰਗਾ ਲੱਗਦਾ, ਤੁਸੀਂ ਆ ਡਿਕਟੇਟ ਤਾਂ ਨਾ ਕਰੋ ਨਾ ਵੀ ਸਾਡੇ ਪੱਤਰਕਾਰ ਨੇ ਉੱਥੇ ਦੱਸਣਾ ਕੀ ਖੜੇ ਹੋ ਕੇ। ਕਲੀਅਰ ਸਾਹਿਬ, ਇਦਾਂ ਤਾਂ ਨਾ ਕਰੋ, ਇਦਾਂ ਨਾ ਕਰੋ ਕਲੀਅਰ ਸਾਹਿਬ, ਸਾਡਾ ਕੰਮ ਸਰਕਾਰ ਨਹੀਂ ਕਰੋ, ਅੱਜ ਦੱਸੋ ਕੌਣ। ਇੱਕ ਮਿੰਟ ਪਲੀਜ਼, ਕਲੀਅਰ ਸਾਹਿਬ, ਸਾਡਾ ਕੰਮ ਹੈ ਸਾਰੀ ਸਿਆਸਤ ਦਾ ਪਰਦਾਫਾਸ਼ ਕਰਨਾ, ਸਿਆਸਤ ਦੀ ਇਨਸਾਈਡ ਸਟੋਰੀ ਕੱਢਣਾ, ਸਾਡਾ ਕੰਮ ਇਹ ਹੈ, ਸਾਡੇ ਪੱਤਰਕਾਰ ਨੂੰ ਤੁਸੀਂ ਡਿਕਟੇਟ ਨਹੀਂ ਕਰ ਸਕਦੇ। ਕਲੀਅਰ ਸਾਹਿਬ, ਨਹੀਂ ਮੈਂ ਡਿਕਟੇਟ ਨਹੀਂ ਕਰ ਰਿਹਾ KP ਜੀ, ਮੈਂ ਕੋਈ ਨਹੀਂ ਡਿਕਟੇਟ ਕਰਨ ਵਾਲਾ, ਮੈਂ ਬੇਨਤੀ ਕਰ ਸਕਦਾ, ਮੈਂ ਬੇਨਤੀ ਕਰ ਰਿਹਾ ਉਹਨਾਂ ਨੂੰ। ਤੁਹਾਨੂੰ ਸ਼ੱਕ ਲੱਗਦਾ ਇਸ ਰਿਪੋਰਟਿੰਗ ਤੇ? ਸ਼ੱਕ ਲੱਗ ਰਿਹਾ ਕਲੀਅਰ ਸਾਹਿਬ? ਮੈਨੂੰ ਸ਼ੱਕ ਨਹੀਂ ਲੱਗ ਰਿਹਾ, ਮੈਂ ਵੀਰ ਨੂੰ ਸਿਰਫ ਇਹ ਗੱਲ ਕਹਿ ਰਿਹਾ ਕਿ ਉਹ ਜਿਹੜਾ ਮੇਨ ਪੁਆਇੰਟ ਆ ਉਹ ਤੇ ਗੱਲ ਨਹੀਂ ਕਰਦੇ, ਉਹ ਥੋੜਾ ਪਿੱਛੋਂ ਗੱਲ ਕਰ। ਮੈਂ ਗੱਲ ਜਿਹੜੀ ਅੱਜ ਗੁਰਪ੍ਰੀਤ, ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ ਸਮਝ ਗਿਆ ਕਲੀਅਰ ਸਾਹਿਬ। ਸੰਸਕਾਰ ਆ, ਸਾਰਾ ਕੁਝ ਅੱਜ ਹੋ ਰਿਹਾ, ਸੋ ਅੱਜ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ? ਗੁਰਪ੍ਰੀਤ, ਇਹਨਾਂ ਦਾ ਸਵਾਲ ਹੈ ਅੱਜ ਦੀ ਗੱਲ ਕਿਉਂ ਨਹੀਂ ਕੀਤੀ ਜਾ ਰਹੀ, ਕਿ ਲੋਕ ਤੁਹਾਨੂੰ ਵਾਰ-ਵਾਰ ਕਹਿ ਰਹੇ ਆ ਕਿ ਪਿੱਛੋਂ ਚੱਕੋ 15 ਤੋਂ 20 ਸਾਲ ਦਾ ਸਾਰਾ ਚਿੱਠਾ। ਕਲੀਅਰ ਸਾਹਿਬ,
उसे जगह ते असीं आ रहे सीगे, तुसीं पहलो ही मैनूं इंटरप्ट कर दिता, क्योंकि लगा जे असीं जेकर अंकड़े दसण दी गल करदे पए, जिस तरह की क्वेश्चन सीगा कि कौन जिहड़े लोग ने उहदे पिछे जिहड़े ने उह खड़े ने, हालांकि असीं जदों इत्थे ग्राउंड जीरो ते पहुंचे सीगे ते हालात बहुत बदतों बदतर सीगे, तुसीं कितें इत्थे हुंदे ते शायद कोई भी लीडर इत्थे आंदा शायद उहदे कपड़े भी पार जांदे, इन्ना बुरा हाल सीगा लोकां दा इत्थे। क्योंकि उस तो बाद जो असीं इत्थे पहुंचे आ लोगों नूं लगा कि हाँ भी साडी आवाज जिहड़ी हुण चुकी जाएगी, लेकिन जिहड़ी तुसीं गल कीते करदे पए कि साढ़े तीन साल दी असीं कोई कांग्रेस दा पक्ष नहीं लै रहे और ना ही किसी अकाली दल का पक्ष लै रहे हैं, सिर्फ लोगों की जो उत्थे आवाज है असीं उह तुहानूं दस रहे हैं कि लोग जिहड़े कहिंदे पए ने कि 3 साल 3.5 साल हो गए ने लगातार जिहड़ा आ उह इत्थों काम चल रहा सीगा और 10-12-15 साल तो उन्हां दा काम लगातार पिछों भी चलदा आ रहा सीगा। ठीक इह जिहड़ा लोकां दा पॉइंट सीगा, मैं कोई तुहानूं नहीं कह रहा। ठीक है गुरप्रीत, ठीक है, ग्राउंड रिपोर्ट देनी जरूरी है। मिस्टर चहल, मेरा सवाल फिर उही है सर, ये मजिस्ट्रेट जांच नाल सारा नूं शक है, कोई हल नहीं निकलना, सिर्फ लीपा पोती की जाऊगी। लास्ट पॉइंट चहल साहब तुहाडा। मैं पहली तो गल ये कहना भी जिहड़ा सच हुंदा सुनना बहुत औखा लगता, सच बहुत कौड़ा हुंदा। उन्होंने तुसी पत्रकार साहब नूं इह पुछिया सी कि लोकां ने उत्थों दी की रियलिटी दसी है, इहदा कदों दा नैक्सस चलदा हुंदा सी, उन्होंने यह गल की पिछले 10 सालां दी ते कांग्रेस राज दी। उन्होंने कंबई नाम की एक स्टेटमेंट लोगों ने दिती है, सो कलेर साहब सच सुनन का मादा रखिया करो थोड़ा जिहा, कोई गल नहीं, गलतियां फलतियां बंदियां तों ही हुंदियां ते लोगों ने तुहानूं पुंजे लादा। दूजी गल आ गई केपी साहब, मैं आप इस चीज की डिमांड करता कि सानू किसी हाई कोर्ट के सिटिंग जज की इनक्वायरी चाहिए है इस चीज के उपर, ਤਾਂ ਜੋ ਲੋਕਾਂ ਦਾ ਵੀ ਸ਼ੱਕ ਸੁਦਾ ਦੂਰ ਹੋ ਜਾਵੇ ਤੇ ਵਿਰੋਧੀਆਂ ਦਾ ਵੀ ਸ਼ੱਕ ਸੁਦਾ ਦੂਰ ਹੋ ਜਾਵੇ ਕਿ ਇਹਦੇ ਵਿੱਚ ਕੌਣ ਹਿੱਸੇਦਾਰ ਹੈ ਕੌਣ ਭਾਗੀਦਾਰ। ਚਲੋ ਬਹੁਤ ਧੰਨਵਾਦ ਰਾਣਾ ਬਲਜੀਤ ਚੱਲ ਤੁਹਾਡਾ, ਕਲੇਰ ਸਾਹਿਬ ਤੁਹਾਡਾ ਵੀ ਬਹੁਤ ਧੰਨਵਾਦ, ਗੁਰਪ੍ਰੀਤ ਤੁਹਾਡਾ ਵੀ ਬਹੁਤ ਧੰਨਵਾਦ। ਉੱਥੇ ਗਰਾਊਂਡ ਤੇ ਜਿਹੜੀ ਰਿਪੋਰਟ ਕਰਨੀ ਹੈ ਉਹ ਲੋਕਾਂ ਦੀ ਗੱਲ ਜ਼ਰੂਰ ਸਾਡੇ ਸਾਹਮਣੇ ਲੈ ਕੇ ਆਓ ਕਿ ਸਾਡੇ ਦਰਸ਼ਕਾਂ ਨੂੰ ਸਮਝ ਆ ਸਕੇ ਕਿ ਪੰਜਾਬ ਦੇ ਇਹਨਾਂ ਹਿੱਸਿਆਂ ਵਿੱਚ ਚੱਲ ਕੀ ਰਿਹਾ ਹੈਗਾ। ਅਸੀਂ ਸਵਾਲ ਕੀਤਾ ਸੀ ਪੰਜਾਬ ਵਿੱਚ ਜਾਨਲੇਵਾ ਸ਼ਰਾਬ ਹੈ, ਕੌਣ ਦੇਵੇਗਾ ਹਿਸਾਬ ਇਸ ਸਾਰੀ ਸਿਆਸਤ ਨੂੰ ਦੇਣਾ ਪਵੇਗਾ, ਜਿਹੜੇ ਹਾਕਮ ਹੈ ਉਹਨਾਂ ਨੂੰ ਦੇਣਾ ਪਵੇਗਾ, ਇਹਨਾਂ ਮੌਤਾਂ ਦਾ ਗੁਨਾਹਗਾਰ ਕੌਣ ਹੈ, ਇਹਨਾਂ ਮੌਤਾਂ ਦਾ ਜ਼ਿੰਮੇਵਾਰ ਕੌਣ ਹੈ, ਜਿਹੜੇ ਇਹਨਾਂ ਪਿੱਛੇ ਕਾਲੇ ਕਾਰੋਬਾਰੀਆਂ ਦੇ ਪਿੱਛੇ ਵੱਡੀਆਂ ਮੱਛੀਆਂ ਹੈਗੀਆਂ, ਵੱਡੇ ਮਗਰਮੱਛ ਹੈਗੇ ਆ, ਉਹਨਾਂ ਨੂੰ ਫੜ ਕੇ ਅੰਦਰ ਟੰਗਣਾ ਪਵੇਗਾ ਤਾਂ ਇਨਸਾਫ ਮਿਲੇਗਾ। ਪਰ ਜਿਸ ਤਰੀਕੇ ਨਾਲ ਸਾਡੇ ਕੋਲ ਖਬਰ ਆ ਰਹੀਆਂ, ਜਿਸ ਤਰੀਕੇ ਨਾਲ ਦੱਸਿਆ ਜਾ ਰਿਹਾ ਕਿ ਮੌਤਾਂ ਦਾ ਅੰਕੜਾ ਵੱਧ ਸਕਦਾ ਹੈ, ਸਾਨੂੰ ਉਸ ਦਾ ਵੀ ਡਰ ਸਤਾ ਰਿਹਾ ਕਿ ਇਹ ਮੌਤਾਂ ਜਿਹੜੀਆਂ ਉਹ ਹੋਰ ਵਧਣਗੀਆਂ ਅਤੇ ਉਸ ਦੇ ਲਈ ਫਿਰ ਉਸ ਤੋਂ ਬਾਅਦ ਇਸ 'ਤੇ ਸਿਆਸਤ ਪੱਕੇਗੀ। ਅਸੀਂ ਸਿਆਸਤ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਉਹਨਾਂ ਲੋਕਾਂ ਦੇ ਲਈ ਇਨਸਾਫ ਹੋਣਾ ਚਾਹੀਦਾ, ਜਿਹੜੇ ਲੋਕਾਂ ਦੇ ਘਰੋਂ ਉਹਨਾਂ ਦੇ ਚਲੇ ਗਏ ਆ, ਬੰਦੇ ਚਲੇ ਗਏ ਆ, ਉਹਨਾਂ ਦੇ ਕਾਰੋਬਾਰ ਦਾ, ਉਹਨਾਂ ਦੇ ਰੁਜ਼ਗਾਰ ਦਾ, ਉਹਨਾਂ ਦੀ ਰੋਜ਼ੀ ਰੋਟੀ ਦਾ ਪ੍ਰਬੰਧ ਸਰਕਾਰ ਨੂੰ ਕਰਨਾ ਚਾਹੀਦਾ। ਜਿਹੜੇ ਉੱਥੇ ਸਿਆਸਤਦਾਨ ਉਹਨਾਂ ਕੋਲ ਵੋਟਾਂ ਮੰਗਣ ਜਾਂਦੇ ਆ, ਉਹਨਾਂ ਨੂੰ ਜਾ ਕੇ ਹੌਸਲਾ ਦੇਣਾ ਚਾਹੀਦਾ, ਉਹਨਾਂ ਦੇ ਦੁੱਖ ਵਿੱਚ ਸ਼ਰੀਕ ਹੋਣਾ ਚਾਹੀਦਾ ਤਾਂ ਜੋ ਉਹਨਾਂ ਦਾ ਦੁੱਖ ਹੈ ਜਿਹੜਾ ਵੰਡਿਆ ਜਾ ਸਕੇ, ਦੁੱਖ ਘਟੇਗਾ ਨਹੀਂ, ਉਹਨਾਂ ਨੂੰ ਇਨਸਾਫ ਚਾਹੀਦਾ, ਨਾਲ ਉਹਨਾਂ ਨੂੰ ਰੋਜ਼ੀ ਰੋਟੀ ਵੀ ਚਾਹੀਦੀ ਹੈ, ਕਿਉਂਕਿ ਇਹ ਗਰੀਬ ਪਰਿਵਾਰਾਂ ਨਾਲ, ਮਜ਼ਦੂਰ ਪਰਿਵਾਰਾਂ ਨਾਲ ਸੰਬੰਧ ਰੱਖਦੇ ਆ ਬਹੁਤੇ ਲੋਕ ਆ ਜਿਹੜੇ ਇਸ ਵਿੱਚ, ਅਤੇ ਅਸੀਂ ਉਹਨਾਂ ਲਈ ਹਿੱਸਾ ਮੰਗ ਰਹੇ ਹਾਂ। ਬਹੁਤ ਧੰਨਵਾਦ।